बंधन अनेक बार सर्व कला समरथ डोलन तेरा कौ प्रभु नानक दे कर हथ ज्ञान अंजन गुर दिया ज्ञान अंधेर विनाश हर कृपा ते संत पेटिया नानक मन परगास याही कुल ते प्रगट होए ताही कुल को नाम पुन द्वादश गुरिंद कौ मेरी है प्रणाम। परम सत्कार जोग सतगुरु जी दे पावन पवित्र दरबार विच बैठी हुई साध संगत जीओ अपनिया मन बिरतियां नू एकागर करन दे लई रसना नू पवित्र करन लई एक वारी सारे ही रल के आखिए धन श्री सतगुरु जगजीत सिंह सच्चे पातशाह। सतगुरु नानक देव सच्चे पातशाह जी दा पावन पवित्र इतिहास साहब जी श्रवण कर रहे से इतिहास इथों तक पहुंचा है कि सतगुरु नानक देव सच्चे पातशाह जी मदीने पहुंचे हुए ने। सतगुरु नानक देव सच्चे पातशाह जी ने मरदाने नूं आख्या कि जा मरदानिया मुहम्मद दी जिहड़ी कबर बनी हुई ना तू उस नूं देखना चाहुंदा सी देख के आ। मरदाना कबर नूं जाके देखदा है सोचदा है मन दे विच कि तुर कैवें ही इस जगह की तारीफ करते ने इस कबर दे विच भी कोई विलखण खासियत नहीं है। इस तरह सोच के सतगुरु नानक देव सच्चे पातशाह जी दे कोल मुड़ के आ गया। कल इथों तक कथा पहुंची सी अज इथों अगे मैं प्रारंभ करदा। बहोरो सिरी गुर आप उठ पहरे पैर खराम चार दिवाली अंतरे गए गोर जहे थाम। ग्रंथाकार भाई संतोख सिंह जी लिखते ने कि मरदाने दे मुड़ आने तो बाद सतगुरु नानक देव सच्चे पातशाह जी आप उठे ने ते सतगुरु ने अपने चरणा दे विच खड़ावां नूं पहनिया ते उस चार दिवारी दे अंदर चले गए जिथे के मुहम्मद दी कबर बनी हुई सी। होते मुला ने बहु जहां वैसे कर ही सेव श्री नानक को देख कर बोले लखियो न पेव। उस जगह दे उते बहुत सारे मुलाने बैठे हुए सी और मुलाने बैठ के मानो के उस मुकाम दी उस कबर दी सेवा कर रहे सन। सतगुरु नानक देव सच्चे पातशाह जी नूं जदों उन्हां ने देखिया ते गुरु जी दे भेद नूं ना जान सकण वाले उह सतगुरां नूं इंज कहिंदे कहिंदे ने को है पैर खराम तूं पहर समीपै आए मत तेरी अणजाण है जार तरीत ना पाए। सतगुरु नानक नूं उह कहिंदे ने मुलाणे के तूं कौण है जेड़ा के खड़ावां नूं पहन के इस पवित्र जगह दे कोल पहुंच गया है मत तेरी बहुत ज्यादा अनजान है ए तेरी जारत दी रीत नहीं है ए तेरी यात्रा दी रीत नहीं है के तू खड़ावां नूं पहन के इस जगह दे उते आ गया। अदब मोहम्मद को ना किया ए रसूल मुकाम पाछे हट जाइए अबे सुन बोले गुण ताम। मुलाने कहिंदे ने कि तू मुहम्मद साहब दा अदब नहीं कीता ए रसूल पाक दा मुकाम है उस दी कबर है इस दा तू रति मात्र भी अदब नहीं कीता इस करके हुणे ही इत्थों पिछे हट जा इस जगह दे उत्ते खड़ावां भी कोई पा के नहीं आ सकदा। मैं एक अर्ज कर देना चाहुंदा कि खड़ावां पहनण दी जिहड़ी रीत है इनामधारियां दे विच साडे विच भी बहुत प्रचलित है पर खड़ावां पहनण तों इह हिसाब नहीं लाउणा चाहीदा
ਕਿ ਜੇ ਘਰੋਂ ਅਸੀਂ ਤੁਰ ਪਏ ਤੇ ਖੜਾਵਾਂ ਪਹਿਣ ਕੇ ਆ ਕੇ ਤੇ ਸਿੱਧੇ ਹਰਿਮੰਦਰ 'ਚ ਪ੍ਰਵੇਸ਼ ਕਰ ਜੀਏ। ਇਹ ਬਿਲਕੁਲ ਗਲਤ ਰੀਤੀ ਹੋਵੇਗੀ ਮੇਰੇ ਹਿਸਾਬ ਦੇ ਨਾਲ। ਰਸਤੇ ਦੇ ਵਿੱਚ ਬਹੁਤ ਕੁਝ ਹੈ, ਬੜਾ ਕੂੜਾ ਕਰਕਟ ਹੈ, ਕਿਤੇ ਮੈਲਾ ਵੀ ਹੋ ਸਕਦਾ ਹੈ। ਉਹਨਾਂ ਖੜਾਵਾਂ ਦੇ ਨਾਲ ਅਸੀਂ ਘਰੋਂ ਤੁਰ ਕੇ ਉਹਨਾਂ ਸਾਰੀਆਂ ਚੰਗੀਆਂ ਮਾੜੀਆਂ ਜਗ੍ਹਾ ਤੋਂ ਆ ਜਾਂਦੇ ਹਾਂ ਤੇ ਜੇ ਸਿੱਧੇ ਹਰਿਮੰਦਰ ਦੇ ਵਿੱਚ ਪ੍ਰਵੇਸ਼ ਕਰ ਜਾਂਦੇ ਹਾਂ। ਇਹ ਰੀਤੀ ਠੀਕ ਨਹੀਂ, ਬਿਲਕੁਲ ਗਲਤ ਹੈ, ਕਿਉਂਕਿ ਜੇ ਜੁੱਤੀ ਨੂੰ ਮਾੜੀ ਚੀਜ਼ ਲੱਗ ਸਕਦੀ ਹੈ ਤੇ ਖੜਾਵਾਂ ਨੇ ਕਿਹੜਾ ਰੋਕ ਦੇਣੀ ਹੈ। ਇਸ ਕਰਕੇ ਉਸ ਹੀ ਜਗ੍ਹਾ ਤੋਂ ਚੱਲਣਾ ਜਿਹੜੀ ਜਗ੍ਹਾ ਪਵਿੱਤਰ ਹੈ, ਜਿੱਥੇ ਜਾਣਾ ਹੈ ਉਹ ਵੀ ਪਵਿੱਤਰ ਹੈ, ਉਹ ਠੀਕ ਹੈ ਗੱਲ। ਜੇ ਤੁਸੀਂ ਇੱਥੋਂ ਬਾਹਰ ਜੁੱਤੀ ਲਾ ਕੇ ਉਸ ਤੋਂ ਬਾਅਦ ਖੜਾਵਾਂ ਨੂੰ ਪਹਿਣ ਕੇ ਹਰਿਮੰਦਰ ਦੇ ਵਿੱਚ ਪ੍ਰਵੇਸ਼ ਕਰਦੇ ਹੋ, ਇਹ ਬਿਲਕੁਲ ਸੁੱਚ ਮਰਿਆਦਾ ਹੈ। ਪਰ ਜੇ ਘਰੋਂ ਹੀ ਖੜਾਵਾਂ ਪਾ ਲਈਆਂ ਤੇ ਰਸਤਾ ਕੋਈ ਸਾਫ਼ ਨਹੀਂ। ਮੇਰਾ ਸਿਰ ਕਹਿਣ ਤੋਂ ਭਾਵ ਹੈ ਕਿ ਉਹਨਾਂ ਨੇ ਉਸ ਵੇਲੇ ਆਖਿਆ ਕਿ ਤੂੰ ਖੜਾਵਾਂ ਪਹਿਣ ਕੇ ਇਸ ਪਾਕ ਜਗ੍ਹਾ ਤੇ ਪਹੁੰਚ ਗਿਆ। ਹੋ ਸਕਦਾ ਹੈ ਉਹਨਾਂ ਦਾ ਵੀ ਭਾਵ ਇਹ ਹੋਏ, ਇਹ ਦੂਰੋਂ ਆਇਆ, ਪਤਾ ਨਹੀਂ ਕਿੱਥੋਂ ਆਇਆ, ਖੜਾਵਾਂ ਪਹਿਣ ਕੇ ਸਿੱਧਾ ਆ ਗਿਆ। ਕਹਿੰਦੇ ਨੇ ਸਤਿਗੁਰਾਂ ਨੂੰ ਕਿ ਤੂੰ ਖੜਾਵਾਂ ਪਹਿਣ ਕੇ ਇਸ ਪਾਕ ਜਗ੍ਹਾ ਦੇ ਉੱਤੇ ਪਹੁੰਚ ਗਿਆ ਹੈ, ਇਹ ਤੇਰੇ ਵਾਸਤੇ ਚੰਗੀ ਗੱਲ ਨਹੀਂ ਹੈ, ਇਸ ਕਰਕੇ ਤੂੰ ਹੁਣੇ ਹੀ ਇੱਥੋਂ ਹੀ ਪਿੱਛੇ ਹਟ ਜਾ। ਉਸ ਵੇਲੇ ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਆਪਣੀ ਗੁਰਬਾਣੀ ਦੀ ਰਚਨਾ ਕੀਤੀ ਤੇ ਗੁਰਬਾਣੀ ਦੇ ਨਾਲ ਉਹਨਾਂ ਮੁਲਾਣਿਆਂ ਨੂੰ ਇਹ ਸਿੱਖਿਆ ਦੇਣ ਦਾ ਯਤਨ ਕੀਤਾ ਕਿ ਜਿਹੜਾ ਇਹ ਤੁਹਾਡਾ ਮੁਕਾਮ ਹੈ ਮੁਹੰਮਦ ਦਾ, ਜਿਹੜੀ ਇਹ ਕਬਰ ਹੈ ਮੁਹੰਮਦ ਦੀ, ਇਹ ਕਿਸ ਤਰ੍ਹਾਂ ਦੀ ਕਬਰ ਹੈ ਔਰ ਅਸਲ ਦੇ ਵਿੱਚ ਜਿਹੜੀ ਕਬਰ ਹੈ ਨਾ, ਅਸਲ ਦੇ ਵਿੱਚ ਜਿਹੜਾ ਮੁਕਾਮ ਹੈ ਉਹ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ। ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਗੁਰਬਾਣੀ ਦੇ ਵਿੱਚ ਫਰਮਾਨ ਕੀਤਾ, ਸ੍ਰੀ ਰਾਗ ਮਹੱਲਾ ਪਹਿਲਾ ਘਰ ਦੂਜਾ, ਮੁਕਾਮ ਕਰ ਕਰ ਬੈਸਣਾ ਨਿਤ ਚਲਣੇ ਕੀ ਧੋਖ। ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਕਹਿ ਰਹੇ ਨੇ ਕਿ ਮੁਕਾਮ ਕਰਕੇ ਦੁਨੀਆਂ ਦੇ ਬੰਦੇ ਇਸ ਦੁਨੀਆਂ ਦੇ ਵਿੱਚ ਬਹਿ ਜਾਂਦੇ ਨੇ, ਪਰ ਹਮੇਸ਼ਾ ਹੀ ਉਹਨਾਂ ਦੇ ਮਨ ਦੇ ਅੰਦਰ ਜਿਹੜੀ ਚੱਲਣ ਦੀ, ਇੱਥੋਂ ਜਾਣ ਦੀ ਜਿਹੜੀ ਧੁੱਖ ਧੁੱਖੀ ਹੈ ਨਾ, ਉਹ ਲੱਗੀ ਰਹਿੰਦੀ ਹੈ। ਮੁਕਾਮ ਤੋਂ ਇਹ ਭਾਅ ਹੁੰਦਾ ਹੈ ਪੱਕਾ ਟਿਕਾਣਾ, ਜਿਹੜਾ ਕਦੇ ਨਹੀਂ ਚੱਲਣ ਵਾਲਾ। ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਦੁਨਿਆਵੀ ਮਨੁੱਖ ਇਸ ਸੰਸਾਰ ਨੂੰ, ਇਸ ਦੁਨੀਆਂ ਨੂੰ ਆਪਣਾ ਮੁਕਾਮ ਬਣਾ ਲੈਂਦੇ ਨੇ, ਆਪਣਾ ਪੱਕਾ ਟਿਕਾਣਾ ਮੰਨ ਲੈਂਦੇ ਨੇ, ਪਰ ਜਿਹੜੀ ਧੁੱਖ ਧੁੱਖੀ ਆ ਨਾ ਮੌਤ ਦੀ, ਇੱਥੋਂ ਜਾਣ ਦੀ, ਉਹ ਫਿਰ ਵੀ ਖਤਮ ਨਹੀਂ ਹੁੰਦੀ। ਮੁਕਾਮ ਤਾਂ ਪਰ ਜਾਣੀਐ ਜਾ ਰਹਿ ਨਿਹਚਲ ਲੋਕ। ਅੱਗੇ ਸਤਿਗੁਰੂ ਜੀ ਫਰਮਾਨ ਕਰਦੇ ਨੇ ਮੁਕਾਮ ਪੱਕੀ ਜਗ੍ਹਾ ਇਸ ਦੁਨੀਆਂ ਨੂੰ ਤਾਂ ਜਾਣਿਆ ਜਾ ਸਕਦਾ ਹੈ ਜੇ ਲੋਕ ਇਹ ਸੰਸਾਰ ਵੀ ਦੁਨੀਆਂ ਵੀ ਰਹਿਣ ਵਾਲੀ ਹੋਵੇ, ਕਿਉਂਕਿ ਇਹ ਜਿਹੜਾ ਸੰਸਾਰ ਹੈ, ਇਹ ਜਿਹੜੀ ਦੁਨੀਆਂ ਹੈ, ਇਹ ਹੀ ਨਹੀਂ ਰਹਿ ਸਕਦੀ, ਇਹ ਹੀ ਕਦੇ ਸਥਿਰ ਨਹੀਂ ਰਹਿ ਸਕਦੀ, ਤੇ ਫਿਰ ਇਸ ਦੇ ਵਿੱਚ ਰਹਿਣ ਵਾਲੇ ਲੋਕ ਕਿਸ ਤਰ੍ਹਾਂ ਸਥਿਰ ਰਹਿ ਸਕਦੇ ਨੇ, ਇਹ ਦੁਨੀਆਂ ਵੀ ਆਉਣ ਜਾਣ ਵਾਲੀ ਹੈ। ਦੁਨੀਆਂ ਕੈਸ ਮੁਕਾਮੇ ਹੋਈ, ਹੁਣ ਸਤਿਗੁਰੂ ਜੀ ਸਵਾਲ ਕਰ ਰਹੇ ਨੇ ਦੱਸੋ ਕਿ ਇਸ ਦੁਨੀਆਂ ਨੂੰ ਕਿਸ ਤਰ੍ਹਾਂ ਮੁਕਾਮ ਸਮਝਿਆ ਜਾ ਸਕਦਾ ਹੈ, ਕਿਸ ਤਰ੍ਹਾਂ ਪੱਕਾ ਟਿਕਾਣਾ ਸਮਝਿਆ ਜਾ ਸਕਦਾ ਹੈ, ਕਿਉਂਕਿ ਨਾ ਤੇ ਦੁਨੀਆਂ ਰਹਿਣ ਵਾਲੀ ਹੈ ਤੇ ਨਾ ਹੀ ਇਸ ਦੁਨੀਆਂ ਦੇ ਵਿੱਚ ਰਹਿਣ ਵਾਲੇ ਲੋਕ ਰਹਿ ਸਕਦੇ ਨੇ। ਇਹ ਸਾਰਾ ਕੁਝ ਮੁਕਾਮ ਨਹੀਂ ਹੋ ਸਕਦਾ, ਪੱਕੀ ਜਗ੍ਹਾ ਨਹੀਂ ਹੋ ਸਕਦੀ, ਕਦੇ ਨਹੀਂ ਹੋ ਸਕਦੀ। ਕਰ ਸਿਦਕ ਕਰਨੀ ਖਰਚ ਬਾਂਧੋ ਲਾਗ ਰਹੋ ਨਾਮੇ। ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਫਰਮਾਨ ਕਰਦੇ ਨੇ ਕਿ ਮਨੁੱਖ ਨੂੰ ਚਾਹੀਦਾ ਕਿ ਉਹ ਸਿਦਕ ਕਰੇ ਤੇ ਕਰਨੀ ਰੂਪੀ ਖਰਚੇ ਨੂੰ ਆਪਣੇ ਪੱਲੇ ਦੇ ਨਾਲ ਬੰਨੇ ਤੇ ਪਰਮੇਸ਼ਰ ਦੇ ਨਾਮ ਦੇ ਨਾਲ ਹਮੇਸ਼ਾ ਲੱਗਾ ਰਹੇ, ਕਿਉਂਕਿ ਦੁਨੀਆ ਨਾਸਵੰਤ ਹੈ। ਜੋਗੀ ਤਾਂ ਆਸਣ ਕਰ ਬਹਿ ਮੁੱਲਾਂ ਬਹਿ ਮੁਕਾਮ। ਹੁਣ ਸਤਿਗੁਰੂ ਸੱਚੇ ਪਾਤਸ਼ਾਹ ਜੀ ਵੱਖ ਵੱਖ ਫਿਰਕਿਆਂ ਦੇ ਬਾਰੇ ਦੱਸ ਰਹੇ ਨੇ ਕਿ ਉਹ ਕੀ ਕਰਦੇ ਨੇ। ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਜਿਹੜੇ ਜੋਗੀ ਨੇ ਉਹ ਤੇ ਆਸਣ ਨੂੰ ਲਾ ਕੇ ਬਹਿ ਜਾਂਦੇ ਨੇ, ਇਹੀ ਸਮਝਦੇ ਨੇ ਕਿ ਸਾਡਾ ਮੁਕਾਮ ਹੈ, ਸਾਡੀ ਇਹ ਅਸਥਿਰ ਜਗ੍ਹਾ ਹੈ। ਜਿਹੜੇ ਮੁੱਲਾਂ ਲੋਕ ਨੇ, ਜਿਹੜੇ ਤੁਰਕ ਨੇ, ਉਹ ਵੀ ਇਸੇ ਤਰ੍ਹਾਂ ਮੁਸੱਲੇ ਨੂੰ ਵਿਛਾ ਕੇ ਬਹਿ ਜਾਂਦੇ ਨੇ, ਤੇ ਮੁਸਲਮਾਨ ਉਸ ਨੂੰ ਕਹਿੰਦੇ ਨੇ ਸਾਡਾ ਮੁਕਾਮ ਹੈ, ਇਹ ਸਾਡੀ ਪੱਕੀ ਜਗ੍ਹਾ ਹੈ। ਪੰਡਿਤ ਵਖਾਣੈ ਪੋਥੀਆਂ ਸਿੱਧ ਬਹਿ ਦੇਵ ਸਥਾਨ। ਜਿਹੜੇ ਪੰਡਿਤ ਨੇ ਉਹ ਆਸਣ ਨੂੰ ਲਾ ਕੇ ਪੋਥੀਆਂ ਦਾ ਵਖਾਣ ਕਰਦੇ ਨੇ, ਵੇਦਾਂ ਸ਼ਾਸਤਰਾਂ ਦੀ ਕਥਾ ਕਰਦੇ ਨੇ, ਔਰ ਇਸ ਤੋਂ ਇਲਾਵਾ ਜਿਹੜੇ ਸਿੱਧ ਲੋਕ ਨੇ, ਜਿਹੜੇ ਰਿੱਧੀਆਂ ਸਿੱਧੀਆਂ ਦੀ ਸਾਧਨਾ ਕਰਦੇ ਨੇ, ਉਹ ਦੇਵੀ ਜਾਂ ਦੇਵਤੇ ਦੀ ਜਗ੍ਹਾ ਦੇ ਉੱਤੇ ਜਾ ਬੈਠਦੇ ਨੇ ਔਰ ਉਸ ਨੂੰ ਹੀ ਨਿਸ਼ਚਲ ਆਪਣਾ ਆਸਣ ਸਮਝਦੇ। ਸੋਰ ਸਿੱਧ ਗਣ ਗੰਧਰਵ ਮੁਣ ਜਨ ਸੇਖ ਪੀਰ ਸਲਾਰ।
ਹੁਣ ਸਾਰਿਆਂ ਨੂੰ ਗਿਣ ਰਹੇ ਨੇ ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ। ਕਹਿੰਦੇ ਨੇ ਜਿੰਨੇ ਵੀ ਸੁਰ ਨੇ, ਸੁਰ ਕਹਿੰਦੇ ਨੇ ਦੇਵਤਿਆਂ ਨੂੰ, ਜਿੰਨੇ ਵੀ ਸਿੱਧ ਨੇ ਔਰ ਜਿੰਨੇ ਵੀ ਗਣ ਨੇ, ਜਿੰਨੇ ਵੀ ਗੰਧਰਵ ਨੇ, ਗੰਧਰਵ ਵੀ ਇੱਕ ਦੇਵਤਿਆਂ ਦੀ ਜਾਤੀ ਹੈ। ਜਿਹੜੇ ਗੰਧਰਵ ਨੇ ਮੰਨਿਆ ਜਾਂਦਾ ਹੈ ਕਿ ਉਹ ਦੇਵਤਿਆਂ ਦੇ ਗਵਈਏ ਨੇ, ਰਾਗੀ ਨੇ। ਜਿੰਨੇ ਵੀ ਗੰਧਰਵ ਨੇ, ਜਿੰਨੇ ਵੀ ਵੱਡੇ ਵੱਡੇ ਮੁਨੀ ਨੇ, ਜਿੰਨੇ ਵੀ ਜਨ ਨੇ, ਸੇਖ ਨੇ, ਪੀਰ ਨੇ, ਸਲਾਰ ਨੇ, ਵੱਡੇ ਵੱਡੇ ਸਰਦਾਰ ਨੇ, ਇਹ ਸਾਰੇ ਹੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਦਰ ਕੂਚ ਕੂਚਾ ਕਰ ਗਏ ਅਵਰੇ ਪੀ ਚੱਲਣ ਹਾਰ। ਇਹ ਸਾਰੇ ਜਿਹੜੇ ਮੈਂ ਗਿਣੇ ਨੇ ਇਹ ਕੂਚ ਕਰ ਚੁੱਕੇ ਨੇ, ਇਥੋਂ ਜਾ ਚੁੱਕੇ ਨੇ, ਅਵਰੇ ਪੀ ਚੱਲਣ ਹਾਰ। ਇੱਕ ਤੇ ਚਲੇ ਗਏ ਨੇ ਪਰ ਜਿਹੜੇ ਰਹਿੰਦੇ ਨੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਉਹ ਵੀ ਚੱਲਣ ਹਾਰ ਨੇ, ਉਹ ਵੀ ਜਾਣ ਵਾਲੇ ਨੇ, ਤਿਆਰ ਹੀ ਬੈਠੇ ਨੇ। ਸੁਲਤਾਨ ਖਾਨ ਮਲੂਕ ਉਮਰੇ ਗਏ ਕਰ ਕਰ ਕੋਚ। ਬੜੇ ਵੱਡੇ ਵੱਡੇ ਸੁਲਤਾਨ, ਬੜੇ ਵੱਡੇ ਵੱਡੇ ਰਾਜੇ ਮਹਾਰਾਜੇ ਖਾਨ ਮਲੂਕ ਉਮਰੇ ਗਏ ਕਰ ਕਰ ਕੋਚ। ਮਲੂਕ ਉਮਰੇ, ਇਹਦੇ ਦੋ ਅਰਥ ਬਣਦੇ ਨੇ ਇਸ ਤੁਕ ਦੇ। ਕਈ ਵਿਦਵਾਨ ਸੱਜਣੇ ਇਸਦਾ ਅਰਥ ਕਰਦੇ ਨੇ ਕਿ ਮਲੂਕ ਉਮਰੇ, ਆਪਾਂ ਆਮ ਕਰਕੇ ਕਹਿ ਦਿੰਦੇ ਬੜੀ ਮਲੂਕ ਜੀ ਉਮਰ ਸੀ, ਬੜੀ ਛੋਟੀ ਜੀ ਕੋਮਲ ਜੀ ਉਮਰ ਸੀ ਤੇ ਉਹ ਮਰ ਗਿਆ। ਇਸ ਦਾ ਅਰਥ ਇਹ ਕਈ ਲਾਉਂਦੇ ਨੇ ਕਿ ਮਲੂਕ ਉਮਰੇ ਛੋਟੀ ਉਮਰੇ ਨਾਜ਼ੁਕ ਉਮਰੇ ਹੀ ਉਹ ਚਲੇ ਗਏ, ਪਰ ਕਈ ਇਸ ਦਾ ਇਹ ਅਰਥ ਲਾਉਂਦੇ ਨੇ ਕਿ ਮਲੂਕ ਉਮਰੇ, ਮਲੂਕ ਮੁਲਕਾਂ ਦੇ ਮਾਲਕ ਉਮਰੇ, ਵੱਡੇ ਵੱਡੇ ਉਮਰਾਵ ਇਸ ਜਗ੍ਹਾ ਤੋਂ ਗਏ ਕਰ ਕਰ ਕੂਚ, ਕੂਚ ਕਰ ਕਰਕੇ ਇਸ ਦੁਨੀਆਂ ਤੋਂ ਚਲੇ ਗਏ ਨੇ। ਕਾੜੀ ਮੋਹਤ ਕੇ ਚੱਲਣਾ ਦਿਲ ਸਮਝ ਤੂੰ ਪੀ ਪਹੁੰਚ। ਹੁਣ ਇਸ ਵੇਲੇ ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਆਪਣੇ ਮਨ ਨੂੰ ਮੁਖਾਤਬ ਕਰਕੇ, ਗੁਰੂ ਜੀ ਕਹਿੰਦੇ ਨੇ ਘੜੀ ਮੋਹਤ ਕੇ ਚੱਲਣਾ, ਹੇ ਮਨਾ ਘੜੀ ਦੇ ਵਿੱਚ ਜਾਂ ਮਹੂਰਤ ਦੇ ਵਿੱਚ ਤੂੰ ਵੀ ਇਸ ਜਗ੍ਹਾ ਤੋਂ ਚਲੇ ਜਾਣਾ, ਸਮਝ ਤੂੰ ਵੀ ਪਹੁੰਚ। ਹੇ ਮੇਰੇ ਦਿਲਾ ਸਮਝ ਲੈ ਇਸ ਗੱਲ ਨੂੰ, ਤੂੰ ਵੀ ਉਸੇ ਜਗ੍ਹਾ ਤੇ ਪਹੁੰਚ ਜਾਣਾ ਜਿੱਥੇ ਹੋਰ ਚਲੇ ਗਏ। ਸਬਦਾਹ ਮਾਹ ਵਖਾਣੀ ਹੈ ਵਿਰਲਾ ਤਾਂ ਬੂਝੈ ਕੋਏ। ਹੁਣ ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਦੁਨੀਆਂ ਇੰਨੀ ਅਣਜਾਣ ਨਹੀਂ ਹੈ, ਦੁਨੀਆਂ ਨੂੰ ਇਸ ਗੱਲ ਦਾ ਪਤਾ ਹੈ, ਮਨੁੱਖ ਨੂੰ ਇਸ ਗੱਲ ਦਾ ਪਤਾ ਹੈ ਕਿ ਮੈਂ ਚਲੇ ਜਾਣਾ ਹੈ। ਕਹਿੰਦੇ ਨੇ ਸਬਦਾਹ ਮਾਹ ਵਖਾਣੀ ਹੈ, ਪਰ ਫੇਰ ਵੀ ਸ਼ਬਦਾਂ ਦੇ ਵਿੱਚ ਕਹਿਣ ਦੇ ਵਿੱਚ ਅਸੀਂ ਕਹਿੰਦੇ ਹਾਂ ਚਲੇ ਜਾਣਾ, ਪਰ ਇਸ ਗੱਲ ਨੂੰ ਮਨ ਕਦੇ ਨਹੀਂ ਮੰਨਦਾ। ਸ਼ਬਦਾਂ ਦੇ ਵਿੱਚ ਕਹਿਣੀ ਮਾਤਰ, ਕਿਉਂਕਿ ਸਤਿਗੁਰਾਂ ਦੇ ਉਪਦੇਸ਼ ਦੇ ਵਿੱਚ ਆਉਂਦਾ ਨਾ ਕਿ ਕਹਿਣੀ ਤੇ ਕਰਨੀ ਦੇ ਵਿੱਚ ਬੜਾ ਫਰਕ ਹੁੰਦਾ ਹੈ। ਕਿਸੇ ਨੂੰ ਕੋਈ ਗੱਲ ਕਹਿ ਦੇਣੀ ਜਾਂ ਕੁਝ ਕਹਿ ਦੇਣਾ ਉਹ ਬੜਾ ਸੌਖਾ ਹੈ, ਉਸ ਗੱਲ ਨੂੰ ਕਰਨਾ ਬੜਾ ਔਖਾ ਹੈ। ਕਹਿਣ ਨੂੰ ਤੇ ਅਸੀਂ ਕੁਝ ਵੀ ਕਹਿ ਸਕਦੇ ਹਾਂ, ਕਹਿਣ ਨੂੰ ਤੇ ਮੈਂ ਕਹਿ ਸਕਦਾ ਹਾਂ ਕਿ ਮੈਂ ਜੇ ਇੱਕ ਛਾਲ ਮਾਰਾਂ ਤੇ ਆਕਾਸ਼ ਦੇ ਵਿੱਚ ਉੱਡ ਜਾਵਾਂ। ਇਹ ਕਹਿਣ ਮਾਤਰ ਕਿਹਾ ਜਾ ਸਕਦਾ ਹੈ, ਪਰ ਇਸ ਤਰ੍ਹਾਂ ਹੋ ਨਹੀਂ ਸਕਦਾ, ਕਰਨਾ ਬੜਾ ਔਖਾ ਹੈ। ਹੁਣ ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਫਰਮਾਨ ਕਰਦੇ ਨੇ ਕਹਿਣ ਨੂੰ ਸਾਰੀ ਦੁਨੀਆ ਕਹਿੰਦੀ ਹੈ, ਇੱਥੇ ਕਿਸੇ ਨੇ ਰਹਿਣਾ, ਸਾਰਿਆਂ ਨੇ ਚਲੇ ਜਾਣਾ, ਵਿਰਲਾ ਤਾਂ ਬੂਝੈ ਕੋਏ। ਪਰ ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਵਿਰਲਾ ਹੀ ਕੋਈ ਐਸਾ ਹੁੰਦਾ ਹੈ ਜਿਹਨੂੰ ਐਸਾ ਗਿਆਨ ਹੁੰਦਾ ਹੈ ਤੇ ਜਿਹਦੇ ਮਨ ਦੇ ਅੰਦਰੋਂ ਇਹ ਗੱਲ ਕਦੇ ਵਿਸਰਦੀ ਨਹੀਂ ਹੈ ਕਿ ਮੈਂ ਚਲੇ ਜਾਣਾ। ਅਸੀਂ ਰੋਜ਼ ਕਹਿੰਦੇ ਹਾਂ ਪਤਾ ਵੀ ਹੈ ਚਲੇ ਜਾਣਾ, ਪਰ ਤੁਸੀਂ ਸਾਰੇ ਵਿਚਾਰ ਕੇ ਦੇਖੋ ਕਿ ਮੌਤ ਦਾ ਚੇਤਾ ਦਿਨ ਦੇ ਵਿੱਚ ਕਿੰਨੀ ਵਾਰੀ ਆਉਂਦਾ ਕਿ ਅਸੀਂ ਚਲੇ ਜਾਣਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਉਪਦੇਸ਼ ਦੇ ਵਿੱਚ ਇਸ ਤਰ੍ਹਾਂ ਦਾ ਰਿਕਾਰਡ ਹੋਇਆ ਹੈ ਬਚਨ ਕਿ ਜਿਹੜਾ ਭਾਣੇ ਦੇ ਬਚਨ ਨਹੀਂ ਕਰਦਾ ਇੱਕ ਵਾਰੀ ਵੀ ਅੱਠਾਂ ਪੈਰਾਂ ਦੇ ਵਿੱਚ, ਉਹ ਨਾਮਧਾਰੀ ਸਿੰਘ ਹੀ ਨਹੀਂ ਹੋ ਸਕਦਾ। ਕਿਉਂ ਐਸਾ ਕਿਹਾ ਗਿਆ ਹੈ? ਮੌਤ ਨੂੰ ਯਾਦ ਰੱਖਣ ਦੇ ਵਾਸਤੇ, ਕਿਉਂਕਿ ਜੇ ਮੌਤ ਯਾਦ ਰਹਿੰਦੀ ਹੈ ਤਾਂ ਹੀ ਪ੍ਰਭੂ ਦੀ ਯਾਦ ਬਣੀ ਰਹਿੰਦੀ ਹੈ। ਜੇ ਮੌਤ ਦਾ ਖੌਫ ਡਰ ਲੱਥ ਜਾਵੇ ਤੇ ਫਿਰ ਕੁਝ ਨਹੀਂ ਹੋ ਸਕਦਾ। ਮੇਰਾ ਸਿਰਫ ਕਹਿਣ ਤੋਂ ਭਾਵ ਇਹ ਸੀ ਕਿ ਇਸ ਸ਼ਬਦ ਦੇ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਗੱਲਾਂ ਬਾਤਾਂ ਦੇ ਨਾਲ ਸਾਰੇ ਕਹਿੰਦੇ ਨੇ, ਪਰ ਅਸਲੀ ਚੀਜ਼ ਨੂੰ ਕੋਈ ਵਿਰਲਾ ਹੀ ਬੁੱਝਦਾ, ਕੋਈ ਵਿਰਲਾ ਹੀ ਜਾਣਦਾ। ਨਾਨਕ ਵਖਾਣੈ ਬੇਨਤੀ ਜਲ ਥਲ ਮਹੀਅਲ ਸੋਏ। ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਮੈਂ ਉਸ ਅਕਾਲ ਪੁਰਖ ਦੇ ਅੱਗੇ ਬੇਨਤੀ ਕਰਦਾ ਹਾਂ ਜਿਹੜਾ ਜਲ ਦੇ ਵਿੱਚ ਹੈ, ਜਿਹੜਾ ਥਲ ਦੇ ਵਿੱਚ ਹੈ, ਜਿਹੜਾ ਕਿ ਹਰ ਇੱਕ ਜਗ੍ਹਾ ਦੇ ਵਿੱਚ ਰਮਿਆ ਹੋਇਆ। ਅੱਲਾਹ ਅਲਖ ਅਗਮ ਕਾਦਰ ਕਰਨ ਹਾਰ ਕਰੀਮ। ਹੁਣ ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਵੱਖਰੇ ਵੱਖਰੇ ਨਾਵਾਂ ਦੇ ਨਾਲ ਉਹਦਾ ਜ਼ਿਕਰ ਕਰ ਰਹੇ ਨੇ। ਗੁਰੂ ਜੀ ਕਹਿੰਦੇ ਨੇ ਉਹ ਅੱਲਾਹ ਹੈ, ਉਹ ਅਲਖ ਹੈ। ਅਲਖ ਉਸ ਚੀਜ਼ ਨੂੰ ਕਹਿੰਦੇ ਨੇ ਜਿਹਦੀ ਲਖਤਾ ਨਹੀਂ ਹੋ ਸਕਦੀ। ਗੁਰੂ ਜੀ ਕਹਿੰਦੇ ਨੇ ਉਹ ਅਲਖ ਹੈ
जिदी लगता नहीं हो सकती। ओ अगम है जिहड़ा गमता तो परे है, ओ कादर है करण वाला है, इस तो इलावा ओ करणहार है। ओ करण वाला भी सारा कुछ है। अगे लिखते ने करीम, करीम कहते ने रहम नू, क्योंकि मुसलमानी जबान दे विच ओ रहम नू फजल नू कहते ने करीम। जिस तरह आप कह देने ना कि मेरे ते बड़ी कृपा हुई है, और वह कहते ने मेरे ते बड़ा कर्म होया, मेहर हुई है, मेहर नू कहते ने कर्म। करीम हुंदा जिहड़ा कर्म करन वाला है, जिहड़ा कृपा करन वाला है। सच्चे पातशाह जी कहते ने अल्लाह है, वह अलख है, वह अगम है, वह कादर है, वह करणहार है, और इस तो इलावा वह करीम है, वह कर्म करन वाला है, मेहर करन वाला है, रहमत दा दान देन वाला है। सब दुनियावन जामणी मुकाम एक रहीम। सतगुरु सच्चे पातशाह जी कहते ने सारी दी सारी दुनिया आउण ते जाण वाली है, आउणा ते जाणा लग्या रहिंदा है। मुकाम एक रहीम, मुकाम मैं अगे भी अर्ज कीते है कि उस चीज नूं कहिंदे ने जिहड़ा पक्का टिकाणा। मुकाम एक रहीम, जिहड़ा रहीम है, जो परमेश्वर है, ओही एक मुकाम है, ओही एक अस्थिर रहण वाली चीज है। बाकी सारी दुनिया आउण ते जाण दे गेड़ दे विच बज्जी। मुकाम तिसनो आखी है जिस सिस ना होवी लेख। अगे सतगुरु नानक देव सच्चे पातशाह जी फरमान करदे ने मुकाम पक्का टिकाणा उस दा समझिया जा सकदा है जिहदे मत्थे दे उत्ते कोई लेख नहीं लिखिया होया, चंगा जां माड़ा। आपां मन्नदे आ कि हर एक मनुख दे मस्तक दे उत्ते, मत्थे दे उत्ते उहदे लेख लिखे होए ने, उहदी तकदीर लिखी हुई है। पर सतगुरु नानक देव सच्चे पातशाह जी कहिंदे ने उस नूं इस जगह दा पक्का मालक समझना चाहीदा है जिहदे मत्थे ते कोई लेख नहीं लिखिया। हुण दुनिया दे विच ऐसा कौण है जिहदे मत्थे ते लेख नहीं लिखिया? कहिंदे ने कि परमेश्वर दे मत्थे ते कोई लेख नहीं लिखिया, उस रब दे मत्थे ते कोई लेख नहीं लिखिया, सगों सारे दे सारे जिहड़े लेख ने ना उह दूजियां ते उसने लिखे ने। इस करके सतगुरु सच्चे पातशाह जी कहिंदे ने उस परमेश्वर दा मुकाम है, उस परमेश्वर दा पक्का टिकाणा है जिहदे सिर दे उत्ते कोई लेख नहीं लिखिया होया। आसमान धरती चल सी मुकाम ओही एक। आसमान चलिया जांदा है, धरती फना हो जांदी है, ये सारा कुछ चलिया जांदा है, मुकाम ओही एक, ओही जिन्नू कुछ भी कह लो ओ परमेश्वर, ओही कहिंदे ने अटल है, ओहदा ही मुकाम है, होर दुनिया ते कोई चीज भी स्थिर नहीं है, कोई मुकाम नहीं। दिन रव चले निस सस चले तारका लख परोए। दिन दे वेले रवि चलदा है, सूरज चलदा है, रात दे वेले जिहड़ा चंद्रमा है ओ प्रकाश देंदा है, ओ भी चलदा है, उस चंद्रमा दे समेत सारी तारियां दी जिहड़ी मंडली है ओ भी घूमदी रहिंदी है, लखां करोड़ां जिहड़े तारे ने ओ भी खत्म हो जांदे। मुकाम ओही एक है नानका सच भगोए। सतगुरु नानक देव सच्चे पातशाह जी कहिंदे ने मैं सच कहिंदा हां इह पत्थर ते लिख है कि मुकाम सिर्फ उस दा है, उस अकाल पुरख दा मुकाम है, होर दुनिया दे उत्ते कोई मुकाम नहीं, कोई पक्की जगह नहीं। हुण इह सारा कुछ उन्होंने कबर दे बारे आख्या कि कबर नूं कहिंदे ओह मुकाम है, क्योंकि ओह कबर नूं कहिंदे सन मुहम्मद साहिब दी कबर है, इह मुकाम है, उस दी पक्की जगह है। पर सतगुरु सच्चे पातशाह जी कहिंदे ने इह तुसीं भुल्ले होए हो इस गल दे विच, इह मुकाम नहीं, इह पक्की जगह नहीं। इस तरीके दे नाल सतगुरु नानक देव सच्चे पातशाह जी ने गुरबाणी दे शब्द दे नाल बयान कीता। शब्द पढ़ियो श्री बदन जब नीवी गोर पद ओर नमस्कार कर पुन हटी ठहरानी निज ठौर। ग्रंथाकार जी लिखते ने जदों ही सतगुरु नानक देव सच्चे पातशाह जी ने इस तरह का शब्द पढ़िया ते ओ मुहम्मद साहिब दी जिहड़ी कबर सी, जिहड़ा ओ मकाम सी, ओ उठिया है और कहिंदे ने सतगुरां दे चरणां दे वल ओ कबर झुक गई है। नमस्कार कर पुन हटी, नमस्कार कीती है उस कबर ने और फिर अपनी जगह ते जाके स्थिर हो गई। मुल्ला सरब बिलोक के बिस्माने मन माहे तन खुदाए सम जान के निवे चरण चित चाहे। जिन्ने भी मुल्ला मुलाने बैठे सन कबर दे दुआले इस कौतक नू देख के बहुत ज्यादा हैरान होए ने
और उस तो बाद उन्होंने समझा कि यह जरा शरीर है ना, यह खुदा का शरीर है, जिदे खुदा दे शरीर दे अगे साडी जिहड़ी मुहम्मद साहब की कबर है वह भी झुक गई है। ये उन्होंने गल जान ली। आदक मुहम्मद साबन ते हम हैं उम्मत ता है, गोर निवी ते अगर जह हम क्यों निवे सोना है। सारिया ने मन दे सोचा कि सारिया तो वड्डे ने मुहम्मद साहब, असी सारे मुहम्मद साहब की उम्मत हाँ, उसके पैरोकार हाँ। कहिंदे कि जे मुहम्मद साहब की कबर ही उसके चरणा दे विच झुक गई है तो असी विचारे की हाँ, असी ते आपे ही झुकना है। सारे दे सारे सतगुरु सच्चे पातशाह जी दे चरणा ते डिगे। आदर कर बहु पांत सो आसन यूच बसाए, बोले दया कर बंद के निज उपदेश बताए। सारे मुला मुलाणिया ने सतगुरु सच्चे पातशाह जी का बहुत आदर माण किया, बड़ा सत्कार किया। सारे तो उच्ची जगह ते सतगुरु नानक देव सच्चे पातशाह जी नू बिठा के हाथ जोड़ के सारे ही अर्जा करते ने, हे गरीब नवाज निज उपदेश बताओ, कृपा करके साडे ते रहम करो, साडे ते कर्म करो, सच्चे पातशाह अपना पवित्र उपदेश बख्शिश करो। श्री गुर बैन पाने सुन के निज मृत को याद रखो ना भुलाहे। हुण सतगुरु नानक देव सच्चे पातशाह जी सारियां नूं उपदेश दे रहे ने। सारियां तो पहला सतगुरु नानक देव सच्चे पातशाह जी ने यही उपदेश दिता, कहिंदे ने निज मृत्यु को याद रखो ना भुलाहे। हे मेरे सुनने वालेओ, सारे दे सारे तुसी मौत नूं याद रखो, मौत नूं एक क्षण भी ना भुलो। छोर बेकार ता जो पख बाद, खुदाए लखो सब खलकत माही। गुरु जी कहिंदे ने छड्ड दिओ विकारां नूं, छड्ड दिओ इस पखवाद दे धर्मां दे झगड़े नूं, खुदा नूं हर एक खलकत दे विच सारी दुनिया दे विच जाणो कि खुदा ही रहिंदा है, हर एक हिरदे दे विच खुदा वसदा है। इस गल नूं जाण लो। नाम सदा सिमरो उरमै, जिह ते जम दोजक देखो नाही। इस तों इलावा सतगुरु जी कहिंदे ने नाम दा जाप करो, जेकर तुसी नाम दा जाप करोगे ते फिर ना तुहानू जम फड़ सकणगे ते ना ही तुसी दोजकां दी अग दे विच सुट्टे जाओगे, क्योंकि असी नरक कहिंदे आ, ओ नरक नूं दोजक कहिंदे ने, जिस तरह आपां स्वर्ग कहिंदे आ ते ओ स्वर्ग नूं बहिश्त कहिंदे ने। हुण सतगुरु नानक देव सच्चे पातशाह जी उहनां दी जबान दे विच कह रहे ने कि दोजकां दे विच तुहानू नहीं सुट्टिया जाएगा। लोक दिखावन के मन चाय के, साच कमाए सबै सुख पाही। लोकां नूं दिखाउण दे वास्ते दिखावा ना करो। सच्चे पातशाह जी कहिंदे ने कि तुसी अपने मन नूं उच्चा चुक लो, आत्मक अवस्था नूं इन्ना उच्चा कर लो ते सच दी कमाई करो, जेकर इस तरह करोगे ते सुख पाही, तुहानूं सुख मिलणगे। सुन कर सब हर खाए के, जाची चरण खराम, हित पूजन के तह रखी हुती जो गोर जेहे थाम। हुण ग्रंथाकार भाई संतोख सिंह जी लिखदे ने कि उस वेले सारियां ने खुशी दे नाल सतगुरु सच्चे पातशाह जी नूं अर्ज करके उन्हां दे चरणां दी ओ खड़ा मंग ली है, जिन्हों कहिंदे सी तुहाडियां खड़ावां पवित्र ने, ये मुहम्मद साहब की कबर दे कोल किवें पहुंच गई। अर्ज करके सतगुरु सच्चे पातशाह जी तों उन्होंने आख्या कि कृपा करके अपने चरण दी एक खड़ा सानू दे दिओ, असी इस जगह दे उत्ते रख के मुहम्मद दी कबर दे उत्ते इहदी पूजा करांगे। सतगुरां तों उन्हां मदीने वालियां ने एक खड़ा मंग ली। केतक दिवस बताए तह श्री नानक गुण खान, मक्के को आए बहर वैसे पूरब थाम। सतगुरु सच्चे पातशाह जी ने कृपा की, मदीने वालियां नूं अपने चरण दी एक खड़ा दे दित्ती। थोड़े दिन सतगुरु सच्चे पातशाह जी उत्थे टिके ने ते फिर गुणा दी खान सतगुरु नानक देव सच्चे पातशाह जी वापस मक्के दे विच पहुंच गए ने, ते जिथे सारियां तों पहला आण के बैठे सी
ਉਸੇ ਹੀ ਦੀਵਾਰ ਦੇ ਲਾਗੇ ਕਾਬੇ ਦੀ ਫੇਰ ਬਹਿ ਗਏ। ਪੱਖਰ ਜਿਹਾ ਜੀ ਮਿਲੇ ਤੇ ਛਿਣ ਪਹੁੰਚੇ ਆਏ, ਬਿਸਮੇ ਦਰਸ ਬਿਲੋਕ ਕੇ ਮੁਖ ਤੇ ਬਚਨ ਆਲਾਏ। ਹੁਣ ਗ੍ਰੰਥਾਕਾਰ ਜੀ ਲਿਖਦੇ ਨੇ ਕਿ ਉਹ ਜਿਹੜੇ ਪੱਖਰ ਦੀ ਜਗ੍ਹਾ ਦੇ ਵਿੱਚ ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੂੰ ਹਾਜੀ ਮਿਲੇ ਸਨ, ਜਿਹੜੇ ਕਹਿੰਦੇ ਸੀ ਕਿ ਸਾਡੇ ਨਾਲ ਤੁਸੀਂ ਨਹੀਂ ਜਾ ਸਕਦੇ, ਰਸਤੇ ਦੇ ਵਿੱਚ ਇੱਕ ਐਸੀ ਜਗ੍ਹਾ ਆਉਂਦੀ ਹੈ ਜਿੱਥੇ ਕਲਮਾ ਪੜ੍ਹਨੀਆਂ ਪੈਂਦੀਆਂ ਨੇ, ਤੁਸੀਂ ਕਲਮਾ ਨਹੀਂ ਪੜ੍ਹ ਸਕਦੇ, ਇਸ ਕਰਕੇ ਸਾਡੇ ਨਾਲੋਂ ਵੱਖਰੇ ਹੋ ਜਾਓ। ਪਿੱਛੇ ਆਇਆ ਸੀ ਨਾ ਇਤਿਹਾਸ ਦੇ ਵਿੱਚ, ਤੁਸੀਂ ਸੁਣਿਆ ਸੀ, ਕਹਿੰਦੇ ਨੇ ਹੁਣ ਉਹ ਪੱਖਰ ਦੇ ਜਿਹੜੇ ਕਾਜੀ ਨੇ ਨਾ ਇਸ ਵੇਲੇ ਕਾਬੇ ਪਹੁੰਚੇ ਨੇ, ਕਿਉਂਕਿ ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਆਖਿਆ ਸੀ ਕਿ ਸਾਲਾਂ ਦਾ ਰਸਤਾ ਹੈ ਕਾਬੇ ਜਾਣਾ, ਤੇ ਸਤਿਗੁਰੂ ਜੀ ਤੇ ਇੱਕ ਖਿਣ ਦੇ ਵਿੱਚ ਪਹੁੰਚ ਗਏ, ਪਰ ਉਹ ਤੇ ਸਧਾਰਨ ਮਨੁੱਖ ਸਨ, ਉਹ ਹਾਜੀ ਤੇ ਵਰਿਆਂ ਦੇ ਵਿੱਚ ਹੀ ਪਹੁੰਚ ਰਹੇ ਸਨ। ਹੁਣ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਬਾਰੇ ਲਿਖਦੇ ਨੇ ਕਵੀ ਜੀ ਕਿ ਪੱਖਰ ਦੇ ਹਾਜੀ ਉਸ ਜਗ੍ਹਾ ਤੇ ਉਸ ਵੇਲੇ ਪਹੁੰਚੇ ਨੇ, ਤੇ ਜਦੋਂ ਆਪਣੇ ਤੋਂ ਪਹਿਲਾਂ ਉਹਨਾਂ ਨੇ ਦੇਖਿਆ ਕਿ ਸਾਨੂੰ ਜਿਹੜਾ ਉੱਥੇ ਮਿਲਿਆ ਸੀ ਨਾਨਕ, ਇਹ ਤੇ ਇੱਥੇ ਆਣ ਕੇ ਬੈਠਾ ਹੈ, ਤੇ ਉਹ ਬਹੁਤ ਹੀ ਜ਼ਿਆਦਾ ਹੈਰਾਨ ਹੋਏ ਕਿ ਸਾਡੇ ਤੋਂ ਪਹਿਲਾਂ ਕਿਵੇਂ ਪਹੁੰਚ ਗਿਆ, ਅਸੀਂ ਤੇ ਆਪਣੇ ਨਾਲ ਇਹਨੂੰ ਆਉਂਦਾ ਹੀ ਨਹੀਂ, ਉੱਥੋਂ ਹੀ ਹਟਾ ਦਿੱਤਾ ਸੀ ਪਿੱਛੇ। ਕਬ ਕੋ ਇਹ ਹਾਜੀ ਆਇਓ ਹਮ ਛੋੜਿਓ ਪਛਚਾਤ, ਕੈਸੇ ਪੰਥ ਉਲੰਘਿਓ ਹਿੰਦ ਜਨਮ ਬਖਿਆਤ। ਹੁਣ ਜਿਹੜੇ ਪੱਖਰ ਤੋਂ ਹਾਜੀ ਆਏ ਨੇ, ਜਿਨ੍ਹਾਂ ਦਾ ਮੇਲ ਪਹਿਲਾਂ ਵੀ ਸਤਿਗੁਰਾਂ ਦੇ ਨਾਲ ਹੋ ਚੁੱਕਾ ਹੈ, ਉਹ ਦੂਜਿਆਂ ਨੂੰ ਕਹਿੰਦੇ ਨੇ, ਕਹਿੰਦੇ ਨੇ ਕਦੋਂ ਦਾ ਇਹ ਹਾਜੀ ਇੱਥੇ ਪਹੁੰਚਿਆ ਹੋਇਆ, ਅਸੀਂ ਤੇ ਇਸ ਹਾਜੀ ਨੂੰ ਬੜਾ ਪਿੱਛੇ ਛੱਡ ਕੇ ਆਏ ਸਾਂ, ਔਰ ਇਸ ਤੋਂ ਇਲਾਵਾ ਇਹ ਐਸੇ ਰਸਤੇ ਨੂੰ ਕਿਸ ਤਰ੍ਹਾਂ ਉਲੰਘ ਗਿਆ, ਹਿੰਦੂ ਜਨਮ ਬਖਿਆਤ, ਇਹ ਤੇ ਹਿੰਦੂ ਹੈ, ਇਸ ਜਗ੍ਹਾ ਤੇ ਪਹੁੰਚ ਕਿਵੇਂ ਗਿਆ, ਔਰ ਇਸ ਤੋਂ ਵੀ ਵੱਡੀ ਹੈਰਾਨਗੀ ਦੀ ਗੱਲ ਹੈ ਕਿ ਸਾਡੇ ਤੋਂ ਪਹਿਲਾਂ ਕਿਵੇਂ ਪਹੁੰਚ ਗਿਆ। ਉਹਨਾਂ ਨੇ ਸਵਾਲ ਕੀਤਾ ਦੂਜਿਆਂ ਨੂੰ। ਹੋਤੇ ਸੋ ਬੈਠੇ ਨਰ ਤਹਾਂ ਸੋ ਬੋਲੇ ਤਿੰਨ ਸਾਥ, ਕਹਿੰਦੇ ਨੇ ਏਕ ਬਰਖ ਬੀਤਿਓ ਇਹਾਂ ਕਲਾਵਾਨ ਜਗਨਾਥ। ਉਹ ਸੁਣਨ ਵਾਲੇ ਜਵਾਬ ਦਿੰਦੇ ਨੇ, ਉਹ ਕਹਿੰਦੇ ਨੇ ਤੁਸੀਂ ਕਹਿੰਦੇ ਹੋ ਸਾਡੇ ਤੋਂ ਪਹਿਲਾਂ, ਕਹਿੰਦੇ ਨੇ ਇਹਨਾਂ ਨੂੰ ਤੇ ਇੱਕ ਵਰਾਂ ਹੋ ਗਿਆ ਇੱਥੇ ਆਇਆ ਹੋਇਆ ਨੂੰ, ਇੱਕ ਸਾਲ, ਕਹਿੰਦੇ ਨੇ ਇੱਕ ਸਾਲ ਹੋ ਗਿਆ ਇਹਨਾਂ ਨੂੰ ਇੱਥੇ ਆਇਆ ਨੂੰ, ਇਹ ਤੇ ਜਗਤ ਦੇ ਨਾਥ ਨੇ, ਇਹ ਤੇ ਸੰਸਾਰ ਦੇ ਮਾਲਕ ਨੇ। ਚਰਨ ਸੰਗ ਕਾਬਾ ਫਿਰਿਓ ਤੁਰਕ ਨਿਵੇ ਸਭ ਦੇਖ, ਇਹ ਸਰੀਰ ਖੁਦਾਏ ਕੋ ਜਗ ਉਧਾਰ ਹਿਤ ਵੇਖ। ਕਹਿੰਦੇ ਨੇ ਇਹਨਾਂ ਦੇ ਚਰਨਾਂ ਦੇ ਨਾਲ ਤੇ ਕਾਬਾ ਫਿਰ ਗਿਆ, ਇਹਨਾਂ ਨੇ ਤੇ ਕਾਬੇ ਨੂੰ ਫੇਰ ਦਿੱਤਾ, ਤੇ ਸਾਰੇ ਜਿਹੜੇ ਤੁਰਕ ਨੇ ਇੱਥੇ ਮੱਕੇ ਦੇ ਵਿੱਚ ਰਹਿਣ ਵਾਲੇ, ਉਹ ਸਾਰੇ ਹੀ ਇਹਨਾਂ ਦੇ ਚਰਨਾਂ ਤੇ ਡਿੱਗੇ ਨੇ। ਕਹਿੰਦੇ ਨੇ ਇਹ ਸਰੀਰ ਖੁਦਾਏ ਕੋ, ਇਹ ਤੇ ਖੁਦਾ ਦਾ ਸਰੀਰ ਹੈ, ਇਹ ਤੇ ਪਰਮੇਸ਼ਰ ਦਾ ਸਰੀਰ ਹੈ, ਜਗ ਉਧਾਰ ਹਿਤ ਭੇਖ, ਇਹ ਤੇ ਇਹਨਾਂ ਨੇ ਭੇਖ ਬਣਾਇਆ ਹੋਇਆ ਸੰਸਾਰ ਦਾ ਉਧਾਰ ਕਰਨ ਵਾਸਤੇ। ਕਹਿੰਦੇ ਨੇ ਇਹਨਾਂ ਨੂੰ ਤੇ ਇੱਕ ਵਰਾ ਹੋ ਗਿਆ ਇੱਥੇ ਆਏ ਨੂੰ। ਸੁਣ ਕੇ ਹਾਜੀ ਹੋਰ ਵੀ ਜ਼ਿਆਦਾ ਹੈਰਾਨ ਹੋਏ। ਤਿੰਨ ਸੁਣ ਮਨ ਮਹਿਮਾਂ ਲਖੀ ਕਲਾ ਪਿਖਣ ਪਾ ਚਾਵ, ਇਹ ਸਰੀਰ ਖੁਦਾ ਏਕੋ ਜਲ ਹੇਠਾਂ ਮੰਗਵਾਵ। ਗ੍ਰੰਥਾਕਾਰ ਭਾਈ ਸੰਤੋਖ ਸਿੰਘ ਜੀ ਲਿਖਦੇ ਨੇ ਕਿ ਉਹਨਾਂ ਹਾਜੀਆਂ ਨੇ ਇਸ ਗੱਲ ਨੂੰ ਤੇ ਸਮਝ ਲਿਆ ਕਿ ਇਹ ਖੁਦਾ ਨੇ, ਪਰ ਕਹਿੰਦੇ ਨੇ ਉਹ ਕਲਾ ਦੇਖਣੀ ਚਾਹੁੰਦੇ ਸਨ, ਉਹ ਕੁਦਰਤ ਦੇਖਣੀ ਚਾਹੁੰਦੇ ਸਨ, ਉਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਰਾਮਾਤ ਨੂੰ ਦੇਖਣਾ ਚਾਹੁੰਦੇ ਸਨ, ਇਸ ਕਰਕੇ ਉਹ ਜਿਹੜੇ ਪੱਖਰ ਤੋਂ ਆਏ ਨੇ ਹਾਜੀ, ਉਹ ਕਹਿੰਦੇ ਨੇ ਕਿ ਤੁਸੀਂ ਜੇਕਰ ਖੁਦਾ ਦਾ ਸਰੀਰ ਹੋ ਤੇ ਕਹਿੰਦੇ ਨੇ ਫਿਰ ਇਸ ਜਗ੍ਹਾ ਦੇ ਉੱਤੇ ਜਲ ਮੰਗਵਾ ਕੇ ਦੱਸੋ, ਕਿਉਂਕਿ ਜਿਹੜੇ ਜਾਣ ਵਾਲੇ ਨੇ ਨਾ, ਜਿਨ੍ਹਾਂ ਨੇ ਯਾਤਰਾ ਕੀਤੀ ਹੈ, ਉੱਥੇ ਦੱਸਿਆ ਜਾਂਦਾ ਹੈ ਕਿ ਪਾਣੀ ਕਿਤੇ ਨਹੀਂ ਲੱਭਦਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਉਪਦੇਸ਼ ਦੇ ਵਿੱਚ ਵੀ ਆਉਂਦਾ ਹੈ ਕਿ ਹਰ ਇੱਕ ਜਗ੍ਹਾ ਦੇ ਉੱਤੇ ਸੁੱਕਾ ਰੇਤਲਾ ਮੈਦਾਨ ਹੈ, ਗਰਮੀ ਇੰਨੀ ਹੁੰਦੀ ਹੈ ਹੱਦ ਤੋਂ ਜ਼ਿਆਦਾ, ਪਰ ਉਹਨਾਂ ਦੇ ਵਿੱਚ ਸ਼ਰਧਾ ਐਸੀ ਹੈ, ਉਹਨਾਂ ਦੇ ਵਿੱਚ ਪੱਕਾ ਦ੍ਰਿੜ ਵਿਸ਼ਵਾਸ ਦਾ ਸ਼ਰਧਾ ਐਸੀ ਹੈ ਮੁਸਲਮਾਨਾਂ ਦੇ ਵਿੱਚ ਕਿ ਕਈ ਕਈ ਦਿਨ ਉਸ ਉਜਾੜ ਦੇ ਵਿੱਚ ਜਿੱਥੇ ਪਾਣੀ ਦੀ ਬੂੰਦ ਨਹੀਂ ਲੱਭਦੀ, ਇੰਨੀ ਗਰਮੀ ਹੁੰਦੀ ਹੈ, ਉੱਥੇ ਬਿਤਾ ਦਿੰਦੇ ਨੇ, ਸਿਰਫ ਕਾਬੇ ਦੇ ਹੱਜ ਦੇ ਵਾਸਤੇ ਇਹ ਕੁਝ ਕਰਦੇ ਨੇ। ਮੇਰਾ ਸਿਰਫ ਕਹਿਣ ਤੋਂ ਪਾਵੇ ਸੀ ਕਿ ਉੱਥੇ ਪਾਣੀ ਦੀ ਬੜੀ ਸ਼ੋਰਟੇਜ ਹੈ, ਪਾਣੀ ਨਹੀਂ ਲੱਭਦਾ ਕਿਤੇ, ਤੇ ਉਹ ਕਹਿੰਦੇ ਨੇ ਜੇਕਰ ਤੁਸੀਂ ਖੁਦਾ ਦਾ ਸਰੂਪ ਹੋ ਤੇ ਪਾਣੀ ਮੰਗਵਾ ਕੇ ਦੱਸੋ। ਸਤਿਗੁਰਾਂ ਨੂੰ ਸਵਾਲ ਕੀਤਾ, ਤੇਹ ਛਿਨਿਆ ਸਾ ਢਿੱਗ ਹੋਤੋ
ले श्री गोर निज हाथ, काबे केर दीवार में हने जोड़ो साथ। ग्रंथाकार जी लिखते ने उस वेले सतगुरां दे हाथ दे विच आसा फड़िया होया सी। आसा कहिंदे ने डंडे नूं जिहड़े कि हाजी अपने हाथ दे विच हमेशा रखदे ने। सतगुरु सच्चे पातशाह जी दे हाथ दे विच उह डंडा सी ते सतगुरां ने जोर दे नाल काबे दी दीवार दे विच, काबे दी कंध दे विच उह डंडा जोर नाल मारे। छोटी बोंब तब नीर की उजू सर्व ने कीन, चरण बंदना को करत जानी अजमत पीन। सतगुरां ने जदों ही डंडा मारिया ते कवि जी कहिंदे ने कि उस दीवार दे विचों बड़ी वड्डी मात्रा दे विच पानी दी जिहड़ी धारा है उह निकली है, उस पानी दे नाल सारिआं ने उजू कीता है। हथ पैर धोण नूं मुसलमान कहिंदे ने उजू करना। कहिंदे ने कि उस पानी दे नाल सारिआं ने उजू कीता है ते सारे सतगुरां दे चरणां ते डिगे ने। जानी अजमत पेन, सतगुरु नानक देव सच्चे पातशाह जी दी जिहड़ी अजमत सी, जिहड़ी करामात सी, उस नूं सारिआं ने बड़ा वड्डा जाणिआ। बूजत पे के थान ते ए तो निकस्यो नीर, हमें बतावो भेद सब तुम हो गुनी गहीर। सारे तुरक पुछदे ने कि इन्ना पानी कंध दे विचों कित्थों निकल आया है। कहिंदे ने कि सानू सारा सच्चे पातशाह जी भेद दसो, तुसी गुणा दे गहीर हो, गुणा दे खजाने हो, गुणा दे समुंदर हो। श्री गुर बोले कला निद ए शिव लिंग स्थान, या मैं बरकत वड्डी है चहत जो देत सो दान। सतगुरु नानक देव सच्चे पातशाह जी कहिंदे ने कि ए कला निद है, ए ताकतां दी निधि है, ए शिव लिंग दा भाव के शिव जी भगवान दा स्थान है। इस दे विच सच्चे पातशाह जी कहिंदे ने बड़ियां वड्डियां बरकतां ने, बड़ियां वड्डियां करामातां ने। आनहयाब फरेशते गुसल कराव लिंग, सो निकस्यो वहर को उजू कियो जेह संग। सतगुरु नानक देव सच्चे पातशाह जी कहिंदे ने कि जिहड़े फरेशते ने, जिस तरह आपां देवते कहिंदे आ, देवतियां नूं कहिंदे ने फरिश्ते। सच्चे पातशाह जी उहनां दी जबान दे विच गलबात करदे ने। कहिंदे ने कि जिहड़े फरिश्ते ने ना, उह इस जगह दे उत्ते पाणी लिया के इस शिवलिंग दा इशनान कराउंदे ने। उही जिहड़ा पाणी है ना, उह कंध दे विच इकट्ठा होया है, जिहड़ा हुण निकलिया है ते जिहदे नाल तुसीं उजू कीता है। हुण आम जिहड़े सिख ने ना, उह इस गल नूं नहीं मनदे। उह बहुत टीका टिप्पणी करदे ने इस गल दे उत्ते कि सतगुरु नानक देव सच्चे पातशाह जी होण सतगुरां दे पहले सतगुरु सिख, फिर उह करन इस शिव जी की सिफत किस तरह हो सकती है। वह नहीं इस गल मनते, पर मैं उन्होंने सिखा की गल कर रहा जेडे कट्टड़ ने, जेडे इस गल नहीं मानते कि असि हिंदू स। पर विचार की लड़ है कि जेकर कोई सिख यह कहता है कि मैं हिंदू नहीं हाँ, तो उन्होंने फिर नौ गुरु छड़ने पेंदे ने। सतगुरु नानक देव सच्चे पातशाह जी तो लैके सतगुरु तेग बहादुर सच्चे पातशाह जी तक सारे हिंदू सन। जड़ा सिख यह कहता है कि मैं सिख हाँ, मैं हिंदू नहीं हाँ, उन्हूं नौ गुरु पहले छड़ देने चाहिए ने। वो पहला गुरु मने गुरु गोविंद सिंह नूं, अद्धा कि वह भी छड़ना पाएगा, क्योंकि जिन्ना चिर सतगुरु गोविंद सिंह सच्चे पातशाह जी ने अमृत तैयार नहीं किया, अमृत छकाया नहीं, उन्ना चिर तक तो वह भी हिंदू सन। सो मेरा सिर्फ कहन तो पावे है कि मुढ़ सारिया सिखा का हिंदू धर्म है। नौ गुरुआ तक हिंदू रहे ने, असी जेकर गुरु नानक नूं पहला गुरु मनदे हां ते ओह हिंदू सी, जे नौवें गुरु तक मनदे हां ते सारे हिंदू सन। इसे करके सतगुरु तेग बहादुर ने हिंदू धर्म की रख्या की। उन्हां नूं की चट्टी पई सी? हिंदू धर्म की रख्या की। क्यों की? आप भी हिंदू सन, हिंदू धर्म नूं बचाउणा चाहुंदे सन। मेरा सिर्फ सारी गल तो कहण तो पावे है कि जेकर इस वेले मक्के दे विच सतगुरु नानक देव सच्चे पातशाह जी हिंदुआं दे देवते महादेव दी शिव जी दी उस्तति कर रहे ने, जे उन्हां दी गल खोल के दस रहे ने, इस तो सानू मुनकर नहीं होना चाहिए। सो मेरा सिर्फ कहण तो पावे है कि बहुत सारे ऐसे सिख ने जेड़े कि इस गल तो मुनकर ने, इस गल नूं नहीं मनदे। ये हो ही नहीं सकता
कि गुरु नानक देव सच्चे पातशाह जी शिव जी की सिफत करन क्योंकि शिव जी तो हिंदुओं का देवता है। यह गलत गल है। सतगुरु नानक देव सच्चे पातशाह जी ने अपने बाणी दे विच लिखा है, जपजी साहब दे विच लिखा है, मैं कल भी अर्ज की सी, एका माई जुगत व्याई तीन चेले परवान, एक संसारी एक भंडारी एक लाए दीवान। यह सतगुरु नानक देव सच्चे पातशाह ने लिखा है। यह तिने जिहड़े लिखे ने चेले, चेले कौन ने? विष्णु, शिवजी, ब्रह्मा, ये तिने देवते ने। एक संसारी, संसारी हो गया संसार की सृजना करने वाला ब्रह्मा। एक भंडारी, भंडारी जिहड़ा सारिया नूं खाण लई दिंदा है विष्णु। एक लाए दीवान, ते दीवान तो पावे जरा खत्म कर दिंदा है। शिवजी नूं मौत दा देवता आख्या जांदा है। सो मेरा सिर्फ कहण तो पावे है कि ब्रह्मा, विष्णु, महेश ये हिंदुआं दे देवते नहीं हन, सिर्फ ये साडे भी देवते ने। मेरा सिर्फ कहण तो पावे है कि इस वेले सतगुरु नानक देव सच्चे पातशाह जी ने वचन किया है कि जिहड़े फरिश्ते ने वह इस शिवजी की जगह का इशनान कराउंदे ने, वह पानी कंध दे विच इकट्ठा होया है ते वह पानी असीं कढ़िया है ते जिहदे नाल तुसीं सारिआं ने उजू कीता है। पापै कंबर तुमार जो नाम मुहम्मद जाहे, जेह की तुम उम्मत सबै एह ठां तप किया ताहे। सतगुरु नानक देव सच्चे पातशाह जी कहिंदे ने जिहड़ा पैगंबर होया ताडा सारिआं तों वड्डा, जिहदा नां तुसीं मुहम्मद कहिंदे हो, तुहाडे मुहम्मद पैगंबर ने सच्चे पातशाह जी कहिंदे ने इस जगह ते बैठ के बहुत ज्यादा देर तक तप कीता। बुजुर्ग कोई स्थान लख यों को कीन आहार, कीन बंदगी अल्लाह की चिरंकार तप तार। सतगुरु नानक देव सच्चे पातशाह जी कहिंदे ने बुजुर्गां दा थां जाण के, वड्डियां दी जगह जाण के मुहम्मद साहब ने एक जौ खा के, एक जौ दा आहार करके इस जगह ते बड़ा वड्डा तप कीता है, बड़ी अल्लाह दी बंदगी कीती है, इस करके कहिंदे ने मुहम्मद साहब नूं माण हासिल होया। पाए फरिश्ते ते को दरस, शक्तिवान है सोए, पूरन पैगंबर पयो जग में प्रगट होए। सतगुरु नानक देव सच्चे पातशाह जी कहिंदे ने जदों मुहम्मद साहब ने बंदगी कीती उस वेले कहिंदे ने फरिश्तियां दा उस नूं दर्शन होया ते फरिश्तियां तों उन्नू शक्तियां मिलियां ते कहिंदे ने पूरन पैगंबर पयो, तां ही उह पूरन पैगंबर होया ते तां ही संसार दे उत्ते मुहम्मद साहब दा जिहड़ा एड्डा वड्डा नां है ना, उह चमकदा है, उह सारिआं दे विच मशहूर है, क्योंकि तप करन दी साधना तों बगैर किसे नूं वी कुछ प्राप्त नहीं होया। हुण सतगुरु राम सिंह सच्चे पातशाह जी दा नां देशां प्रदेशां दे विच मशहूर है। सतगुरु राम सिंह सच्चे पातशाह जी भावें गुरु सन, सतगुरु सच्चे पातशाह जी ने फिर भी मनुखे शरीर नूं तार के तप कीता। तुसीं सारे दर्शन करन जांदे हो अकाल मूंगे दा, सतगुरु राम सिंह सच्चे पातशाह जी ने उत्थे बड़ी कठिन तपस्या दी साधना कीती। इसे तरह सारे सतगुरु साहिबान करदे आए ने। सतगुरु नानक देव सच्चे पातशाह जी ने भी बड़ी साधना कीती। रेत अक हार कर रोड़ा दी गुर करी विछाई, भारी करी तपस्या वड्डे भाग हर स्यों बनाई। ये गुरबाणी दे विच लिखिया होया, भाई गुरदास जी लिखते ने कि सतगुरु नानक देव सच्चे पातशाह जी ने बड़ी बंदगी कीती, रेत खाधी, अक दा हार कीता, रोड़ा दी विछाई ते सुते रोड़ा दी विछाई ते आसन लाया, बड़ी वड्डी बंदगी कीती, तां ही परमेश्वर दे नाल बण आई, क्योंकि बंदगी तों बगैर, नाम तों बगैर जिहड़ा प्रताप है कदे नहीं आउंदा। इह सब नाम दा ही प्रताप है। इह सतगुरु राम सिंह सच्चे पातशाह जी जां सतगुरु जगजीत सिंह सच्चे पातशाह जी कह लो इक्को चीज ने, इह सतगुरु साहिबानां दा प्रताप है कि सारा जिहड़ा भैणी साहिब दा नां है इह मशहूर है, दुनिया दे उत्ते इक विलखण चीज बनी हुई है, इह सतगुरां दी तपस्या दी साधना दा कमाल है। मेरा सिर्फ कहण तों पावे सी कि सतगुरु नानक देव सच्चे पातशाह जी कहिंदे ने कि मुहम्मद साहब ने तपस्या कीती, इह तपस्या दा फल है कि दुनिया दे उत्ते मुहम्मद साहब दा नां इक तारे दी तरह रोशन है। आपां सारे मनदे आ मुसलमान कौम दुनिया दे विच बहुत ज्यादा फैली हुई है, सारे दुनिया दे इतिहास दे विच जे विचारिया जावे, पड़ताल कीती जावे ते सारी दुनिया दे विच सारिआं तों ज्यादा मुसलमान कौम है, पर उस तों घट ईसाई ने। सतगुरु प्रताप सिंह सच्चे पातशाह जी दे उपदेश दे विच आउंदा है
ਕਿ ਸਿੱਖ ਤੇ ਆਟੇ ਦੇ ਵਿੱਚ ਲੂਣ ਦੇ ਸਮਾਨ ਨੇ ਦੁਨੀਆ ਦੇ ਉੱਤੇ। ਇਹ ਕੌਮ ਇੰਨੀ ਵੱਡੀ ਹੈ। ਹੁਣ ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਇਹ ਤਪ ਦੀ ਸਾਧਨਾ ਦਾ ਫਲ ਸੀ ਕਿ ਮੁਹੰਮਦ ਸਾਹਿਬ ਦਾ ਨਾਂ ਦੁਨੀਆ ਦੇ ਉੱਤੇ ਰੋਸ਼ਨ। ਸੁਣ ਕਰ ਸਭ ਹੀ ਸ਼੍ਰੋਣ ਮੇ ਤਨ ਤਾਨ ਮੁਖ ਭਾਖ ਚਰਚਾ ਕੀਨੀ ਅਧਕ ਹੀ ਹਿਰਦੇ ਭਾਉ ਕੋ ਰਾਖ। ਹੁਣ ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੀ ਕਥਾ ਲਿਖਦੇ ਹੋਏ ਲਿਖਦੇ ਨੇ ਭਾਈ ਸੰਤੋਖ ਸਿੰਘ ਜੀ ਗ੍ਰੰਥਾਕਾਰ ਜੀ ਕਿ ਜਦੋਂ ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਇੰਜ ਸਾਰਿਆਂ ਨੂੰ ਫਰਮਾਨ ਕੀਤਾ ਤੇ ਸਾਰਿਆਂ ਦੇ ਮੂੰਹ ਦੇ ਵਿੱਚੋਂ ਧੰਨ ਧੰਨ ਦੇ ਸ਼ਬਦ ਹੀ ਨਿਕਲੇ। ਇਸ ਤੋਂ ਬਾਅਦ ਕਹਿੰਦੇ ਨੇ ਕਿ ਸਤਿਗੁਰਾਂ ਦੇ ਨਾਲ ਉਹਨਾਂ ਨੇ ਚਰਚਾ ਕੀਤੀ ਹੈ, ਪਰ ਨਾਲ ਲਿਖਦੇ ਨੇ ਭਾਉ ਕੋ ਰਾਖ। ਭਾਉ ਕਹਿੰਦੇ ਨੇ ਪ੍ਰੇਮ ਨੂੰ, ਪ੍ਰੇਮ ਨੂੰ ਰੱਖ ਕੇ ਚਰਚਾ ਕੀਤੀ ਹੈ, ਜਿੱਤਣ ਦੇ ਵਾਸਤੇ ਚਰਚਾ ਨਹੀਂ ਕੀਤੀ। ਬਹੁਤ ਸਾਰੀ ਉਸ ਵੇਲੇ ਚਰਚਾ ਕੀਤੀ, ਰੁਕਣ ਦੇਣ ਦੇ ਨਾਲ ਵੀ ਬਹੁਤ ਸਾਰੇ ਸਵਾਲ ਜਵਾਬ ਹੋਏ। ਜਿਹੜੀ ਚਰਚਾ ਹੋਈ ਹੈ ਨਾ ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ ਨਾਲ, ਉਹ ਬਹੁਤ ਵੱਡੀ ਚਰਚਾ ਹੋਈ ਹੈ। ਚਰਚਾ ਦਾ ਥੋੜਾ ਜਿਹਾ ਨਮੂਨਾ ਹੈ ਨਾ ਜਿਹੜਾ ਵਿਸ਼ਵ ਨੂਰ ਦੇ ਕਰਤਾ ਨੇ ਦਿੱਤਾ ਹੈ, ਉਹ ਮੈਂ ਤੁਹਾਡੇ ਸਾਹਮਣੇ ਪੇਸ਼ ਕਰਦਾ ਹੈ ਕਿ ਰੁਕਣ ਦੇਣ ਦੇ ਨਾਲ ਉਹਨਾਂ ਦਾ ਕਿਸ ਤਰ੍ਹਾਂ ਦਾ ਚਰਚਾ ਹੋਇਆ ਤੇ ਸਤਿਗੁਰਾਂ ਨੇ ਉਸ ਨੂੰ ਕਿੰਜ ਆਖਿਆ। ਕਰਦਾ ਰੁਕਣ ਦੀਨ ਏ ਫੇਰ ਨਵਾਂ ਸਵਾਲ, ਕਿਹੜਾ ਮਜ਼ਹਬ ਆਪ ਦਾ ਦੱਸਣਾ ਹੋਏ ਉਤਾਲ। ਸ੍ਰੀ ਨਾਨਕ ਜੀ ਆਖਦੇ ਸੁਣੀਏ ਸ਼ੇਖ ਜਵਾਬ, ਮੈਂ ਤੁਛ ਸੇਵਕ ਰੱਬ ਦਾ ਜੰਮਿਆ ਵਿੱਚ ਪੰਜਾਬ। ਹਿੰਦੂ ਕਹਾਂ ਤਾਂ ਮਾਰੀਏ ਮੁਸਲਮਾਨ ਵੀ ਨਾ, ਪੰਜ ਤੱਤਾਂ ਦਾ ਪੁਤਲਾ ਨਾਨਕ ਮੇਰਾ ਨਾ। ਇੱਕੋ ਜੋ ਰਹਿਮਾਨ ਹੈ ਉਹ ਮੇਰਾ ਮਾਬੂਦ, ਝੁਕਾਂ ਉਸ ਨੂੰ ਨਿਤ ਮੈਂ ਸਮਝ ਇੱਕਾ ਸਮਝੂਦ। ਇੱਕ ਅੰਕਾਰਾ ਇੱਕੋ ਕੋਈ ਨਾ ਜਿਹਦਾ ਸ਼ਰੀਕ, ਉਸਦਾ ਸੇਵਕ ਤੁਰਾਂ ਤੋਂ ਸੁੱਚਾ ਜੋ ਤਹਿਕੀਕ। ਚੰਗਾ ਉਹ ਸ਼ੁਭ ਅਮਲ ਜੋ ਕਹਿਣੀ ਵਿੱਚ ਕਮਾਏ, ਸੇਵਕ ਹੋਏ ਸੇਵਾ ਕਰੇ ਵਿਛੜੇ ਵੀਰ ਮਿਲਾਏ। ਲੱਭੇ ਜੋ ਵੰਡ ਵਰਤ ਲੈ ਲਾਲਚ ਦੂਰ ਵਗਾਏ, ਹਰ ਦੁਖੀਏ ਹਰ ਦੀਨ ਦੇ ਦੁੱਖ ਵਿੱਚ ਦੁੱਖ ਵੰਡਾਏ। ਲੋਕ ਅਤੇ ਪਰਲੋਕ ਵਿੱਚ ਉਜਲੇ ਉਹਾ ਮੁੱਖ, ਜਿੰਨਾ ਰੱਬ ਦੀ ਖਲਕ ਲਈ ਪੈਦਾ ਕੀਤੇ ਸੁਖ। ਕਰਨੀ ਤੇ ਕਰਤੂਤ ਤੋਂ ਬੰਦਾ ਪਏ ਸਿਝਾਪ, ਉੱਚੀ ਕਰਨੀ ਜਿਹਦੀ ਹੈ ਉਹ ਉੱਚਾ ਹੈ ਆਪ। ਪਰ ਜੋ ਨੀਵਾਂ ਨੀਚ ਏ ਨੀਚ, ਉਹਦੀ ਕਰਤੂਤ ਵਿੱਚ ਮਨੁੱਖਾਂ ਦੇਹੀ ਦੇ ਲੁਕਿਆ ਕੋਈ ਅੜੂਤ। ਮਜ਼ਹਬ ਕੋਈ ਨਾ ਬੁਰਾ, ਬੁਰੇ ਜੋ ਕਰਦੇ ਵੈਰ। ਮਜ਼ਹਬ ਕੋਈ ਬੁਰਾ ਨਹੀਂ ਹੁੰਦਾ। ਜੇਕਰ ਇਹ ਕਹਿ ਲਿਆ ਜਾਵੇ ਕਿ ਮੁਸਲਮਾਨ ਮਜ਼ਹਬ ਧਰਮ ਹੀ ਮਾੜਾ, ਇਹ ਗਲਤ ਗੱਲ ਹੋਵੇਗੀ। ਜੇਕਰ ਇਹ ਕਹਿ ਲਿਆ ਜਾਵੇ ਕਿ ਨਾਮਧਾਰੀ ਜਾਂ ਸਿੱਖ ਧਰਮ ਬਹੁਤ ਉੱਚਾ ਹੈ, ਇਹ ਵੀ ਗਲਤ ਗੱਲ ਹੈ, ਕਿਉਂਕਿ ਧਰਮ ਨੂੰ ਖਰਾਬ ਕਰਨ ਵਾਲੇ ਬੰਦੇ ਹੁੰਦੇ ਨੇ, ਧਰਮ ਕੋਈ ਮਾੜਾ ਨਹੀਂ ਹੁੰਦਾ। ਜੇਕਰ ਮੁਸਲਮਾਨ ਕੌਮ ਨੂੰ ਖਰਾਬ ਕੀਤਾ ਹੈ ਤੇ ਉਹ ਬੰਦਿਆਂ ਨੇ ਕੀਤਾ ਹੈ, ਮੁਸਲਮਾਨ ਧਰਮ ਤੇ ਨਹੀਂ ਮਾੜਾ। ਨਾਮਧਾਰੀਆਂ ਦੇ ਵਿੱਚ ਵੀ ਕਈ ਐਸੇ ਹੋਣਗੇ ਜਿਹੜੇ ਨਾਮਧਾਰੀ ਪੁਣੇ ਨੂੰ ਲਾਜ ਲਾਉਂਦੇ ਨੇ, ਧਰਮ ਨੂੰ ਖਰਾਬ ਕਰਦੇ ਨੇ। ਦੁਨੀਆਂ ਦਾ ਕੋਈ ਧਰਮ ਮਾੜਾ ਨਹੀਂ ਹੁੰਦਾ, ਧਰਮ ਨੂੰ ਮਾੜੇ ਕਰਨ ਵਾਲੇ ਲੋਕ ਹੁੰਦੇ ਨੇ ਉਹਦੇ ਚ, ਇਸੇ ਗੱਲ ਦਾ ਜ਼ਿਕਰ ਕਰਦੇ ਨੇ। ਕਹਿੰਦੇ ਨੇ ਮਜ਼ਹਬ ਕੋਈ ਨਾ ਬੁਰਾ, ਬੁਰੇ ਜੋ ਕਰਦੇ ਵੈਰ, ਵਿਥਾਂ ਪਾਣ ਮਨੁੱਖਾਂ ਵਿੱਚ ਟਿਕਣ ਨਾ ਦਿੰਦੇ ਪੈਰ। ਇਹ ਪੈਰ ਹੀ ਨਹੀਂ ਲੱਗਣ ਦਿੰਦੇ ਕਿਸੇ ਦੇ। ਲੰਮੇ ਚੋਗੇ ਪਹਿਨਦੇ ਪੜਦੇ ਹੈਣ ਦਰੂਦ, ਪੁੱਠੀ ਤਸਬੀ ਫੇਰਦੇ ਮੂੰਹ ਮੂੰਹ ਹੋਏ ਆਲੂਦ। ਇਹ ਨਹੀਂ ਬਖਸ਼ੇ ਜਾਣਗੇ ਇਹ ਪਾਪੀ ਮੁਰਦਾਰ, ਕਰਨੀ ਦਾ ਫਲ ਪਾਣਗੇ ਦੰਬ ਖਾਣਗੇ ਮਾਰ। ਪਰ ਉਹ ਹਿੰਦੂ ਨੇਕ ਜੋ ਕਰੇ ਕਮਾਈ ਨਿਤ, ਦਿਆਨਤ ਨਾਲ ਕਮਾਵਦਾ ਉਹਨਾਂ ਜਿੰਨੀ ਵਿੱਤ, ਅਮਲੋਂ ਵੀ ਚੰਗੇਰੜਾ ਬਦਨ ਵੀ ਉਹਦਾ ਸਾਫ, ਪਾਕ ਨਮਾਜ਼ੀ ਮਰਦ ਤੋਂ ਕਦੇ ਨਾ ਹੋਵੇ ਲਾਫ। ਉਹ ਮੁਸਲਮਾਨ ਏ ਸੇਵਕ ਨਹੀਂ ਸੁਜਾਣ, ਸੱਚਾ ਉਹ ਮਨੁੱਖ ਨਹੀਂ ਨਾ ਉਹ ਮੁਸਲਮਾਨ। ਹਿੰਦੂ ਮੁਸਲਮਾਨ ਦੀ ਓੜਕ ਮੁੱਕੇ ਗੱਲ, ਨੇਕੀ ਚੰਗੇ ਅਮਲ ਬਿਨ ਦੋਵੇਂ ਨੇ ਨਿਸਫਲ। ਅੱਗੇ ਲਿਖਦੇ ਨੇ ਚੰਗੀ ਹੋਈ ਗੋਸ਼ਟੀ ਹੋਏ ਸਵਾਲ ਜਵਾਬ, ਉੱਜਲ ਕੀਤਾ ਅਰਬ ਵਿੱਚ ਸ੍ਰੀ ਨਾਨਕ ਪੰਜਾਬ। ਜਿੱਥੇ ਮੁਸਲਮਾਨ ਬਿਨ ਸਕੇ ਕੋਈ ਨਾ ਪੁੱਜ, ਉਸ ਮੱਕੇ ਵਿੱਚ ਸੱਚ ਦੀ ਜਾ ਦਿੱਤੀ ਉਹਨੇ ਸੁੱਝ। ਹਿੰਦ ਅਰਬ ਈਰਾਨ ਦੇ ਪੁੱਜੇ ਹੋਏ ਫਕੀਰ, ਇੱਥੇ ਕਰ ਰਹੇ ਹੱਜ ਸਨ ਦਸਤਗੀਰ ਜਹੇ ਪੀਰ।
ਉਹਨਾਂ ਦੇ ਵਿੱਚ ਬੈਠ ਕੇ ਸੱਚ ਦਿਖਾਉਣ ਉੱਚ ਕਿੱਡੀ ਵੱਡੀ ਗੱਲ ਸੀ ਕਿੱਡੀ ਵੱਡੀ ਰੁੱਚ ਪਰ ਉਹ ਆਪ ਕਮਾਲ ਸਨ ਜੀਵਨ ਨਾਲ ਕਮਾਲ ਸੱਚ ਹੋ ਕੇ ਅਵਤਰੇ ਜਗ ਉੱਚਾ ਸੱਚ ਵਿਖਾਲ ਧੁਰ ਕੇਂਦਰ ਦੇ ਨਾਲ ਸੀ ਜੁੜੀ ਉਹਨਾਂ ਦੀ ਤਾਰ ਉਹ ਨਾਨਕ ਦੇ ਰੂਪ ਦੇ ਵਿੱਚ ਵਿਚਰਿਆ ਸੀ ਕਰਤਾਰ ਸਭ ਕਰਤਾਰੀ ਤਾਕਤਾਂ ਸਭ ਨਿਰੰਕਾਰੀ ਰਾਜ ਖੋਲੇ ਗਏ ਸੀ ਉਹਨਾਂ ਦੇ ਜੋ ਮਨੁੱਖ ਲਈ ਨਾਜ਼ ਸੱਜਣ ਨਵੇਂ ਬਣਾ ਲਏ ਨਵੇਂ ਹੀ ਸੇਵਾਦਾਰ ਅਗਲੇ ਦਿਨ ਰਮਦੇ ਹੋਏ ਆਖ ਕੇ ਸਤ ਕਰਤਾਰ ਇਸ ਤਰੀਕੇ ਦੇ ਨਾਲ ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੀ ਗੋਸ਼ਟੀ ਹੋਈ ਸੀ ਰੁਕਣ ਦੀਨ ਦੇ ਨਾਲ ਤੇ ਉਹਨਾਂ ਹਾਜੀਆਂ ਦੇ ਨਾਲ ਇਸ ਵੇਲੇ ਹੁਣ ਗ੍ਰੰਥਾਕਾਰ ਜੀ ਲਿਖਦੇ ਨੇ ਕਿ ਪ੍ਰੇਮ ਦੇ ਨਾਲ ਉੱਥੇ ਫਿਰ ਬੜੀ ਗਿਆਨ ਦੀ ਚਰਚਾ ਵੀ ਹੋਈ ਗੋਸ਼ਟੀ ਵੀ ਹੋਈ ਇੱਕ ਇਤਿਹਾਸ ਬਹੁਤ ਵੱਖਰਾ ਹੈ ਗ੍ਰੰਥ ਬੜਨ ਤੇ ਨਹੀਂ ਕਹੀ ਕਿੰਨੀ ਕਥਾ ਸਮਾਸ ਜਪੇ ਨਾਮ ਪੂਜੈ ਚਰਨ ਪਏ ਤੁਰਕ ਸਭ ਦਾਸ ਹੁਣ ਗ੍ਰੰਥਾਕਾਰ ਭਾਈ ਸੰਤੋਖ ਸਿੰਘ ਜੀ ਲਿਖਦੇ ਨੇ ਕਿ ਮੇਰਾ ਲਿਖਿਆ ਹੋਇਆ ਗ੍ਰੰਥ ਕਿਤੇ ਬਹੁਤਾ ਜ਼ਿਆਦਾ ਵੱਡਾ ਨਾ ਹੋ ਜਾਵੇ ਇਸ ਕਰਕੇ ਭਾਈ ਸੰਤੋਖ ਸਿੰਘ ਜੀ ਕਹਿੰਦੇ ਨੇ ਮੈਂ ਬਹੁਤਾ ਖੁਲਾਸਾ ਨਹੀਂ ਕੀਤਾ ਸਤਿਗੁਰਾਂ ਦੀ ਗੋਸ਼ਟੀ ਦਾ ਕਹਿੰਦੇ ਨੇ ਜਪੈ ਨਾਮ ਪੂਜੈ ਚਰਨ ਹੁਣ ਸਾਰੇ ਜਿਹੜੇ ਤੁਰਕ ਨੇ ਉਹ ਨਾਮ ਦਾ ਜਾਪ ਕਰਦੇ ਨੇ ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਨੂੰ ਪੂਜਦੇ ਨੇ ਭਏ ਤੁਰਕ ਸਭ ਦਾਸ ਸਾਰੇ ਦੇ ਸਾਰੇ ਜਿਹੜੇ ਤੁਰਕ ਸੀ ਜਿਹੜੇ ਉੱਥੋਂ ਦੇ ਮੁਸਲਮਾਨ ਸੀ ਉਹ ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ ਦਾਸ ਬਣ ਗਏ ਸਭ ਕਾਜੀ ਅਤ ਦੀਨ ਹੋਵੇ ਕਹਿ ਬੈਣ ਸਿਰ ਨਾਏ ਦੀਜੈ ਚਰਨ ਖਰਾਮ ਅਬ ਹਮ ਪੂਜੈ ਚਿਤ ਲਾਏ ਉਸ ਵੇਲੇ ਸਾਰਿਆਂ ਕਾਜੀਆਂ ਨੇ ਦੀਨ ਹੋ ਕੇ ਸਿਰ ਨਿਵਾ ਕੇ ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਜ ਕੀਤੀ ਕਹਿੰਦੇ ਨੇ ਸੱਚੇ ਪਾਤਸ਼ਾਹ ਕਿਰਪਾ ਕਰਕੇ ਆਪਣੇ ਚਰਨ ਦੀ ਜਿਹੜੀ ਖੜਾ ਹੈ ਨਾ ਉਹ ਸਾਨੂੰ ਬਖਸ਼ ਦਿਓ ਅਸੀਂ ਇਸ ਖੜਾ ਦੀ ਪੂਜਾ ਕਰਾਂਗੇ ਪਿੱਛੇ ਕਥਾ ਆਈ ਹੈ ਕਿ ਇੱਕ ਚਰਨ ਦੀ ਖੜਾ ਮਦੀਨੇ ਵਾਲਿਆਂ ਨੇ ਰੱਖ ਲਈ ਆਪਣੀ ਮੁਹੰਮਦ ਸਾਹਿਬ ਦੀ ਕਬਰ ਦੇ ਉੱਤੇ ਕਿ ਅਸੀਂ ਇਹਦੀ ਪੂਜਾ ਕਰਾਂਗੇ ਇਸ ਵੇਲੇ ਮੱਕੇ ਵਾਲੇ ਜਿਹੜੇ ਨੇ ਉਹ ਵੀ ਕਹਿੰਦੇ ਨੇ ਸਾਨੂੰ ਆਪਣੇ ਚਰਨਾਂ ਦੀ ਖੜਾ ਦੇ ਦਿਓ ਅਸੀਂ ਪੂਜਾ ਕਰਿਆ ਕਰਾਂਗੇ ਦੂਸਰੀ ਕੌਂਸ ਲਈ ਤਰ ਕਾਬੇ ਮੇ ਪੂਜਤ ਤਾਂ ਹੈ ਸਭੈ ਤੁਰਕਾਨਾ ਦੂਸਰੀ ਜਿਹੜੀ ਖੜਾ ਸੀ ਨਾ ਉਹ ਸਤਿਗੁਰਾਂ ਨੇ ਮੱਕੇ ਵਾਲਿਆਂ ਨੂੰ ਦੇ ਦਿੱਤੀ ਤੇ ਮੱਕੇ ਵਾਲੇ ਫਿਰ ਉਸ ਖੜਾ ਦੀ ਆਪਣੇ ਕਾਬੇ ਦੇ ਵਿੱਚ ਰੱਖ ਕੇ ਪੂਜਾ ਕਰਨ ਲੱਗੇ ਹੁਣ ਇਹ ਜਿਹੜੀ ਖੜਾ ਦੀ ਬਾਬਤ ਹਾਲ ਹੈ ਇਹ ਇੱਕ ਫੁੱਟ ਨੋਟ ਦਿੱਤਾ ਹੈ ਜਿਹਦੇ ਤੋਂ ਇਹ ਗਿਆਨ ਹੁੰਦਾ ਹੈ ਖੜਾ ਕਿੱਥੇ ਗਈ ਕਾਬੇ ਦੇ ਵਿੱਚੋਂ ਹੇਠ ਲਿਖੀ ਬਾਤ ਭਾਈ ਸਾਹਿਬ ਸੰਤ ਸੰਗਤ ਸਿੰਘ ਜੀ ਉੱਚ ਤੋਂ ਆਪ ਪਤਾ ਕਰਕੇ ਆਏ ਹਨ ਰਿਆਸਤ ਬਹਾਵਲਪੁਰ ਦੇ ਵਿੱਚ ਉੱਚ ਸ਼ਰੀਫ ਨਾਮ ਕਰਕੇ ਇੱਕ ਜਗ੍ਹਾ ਹੈ ਜਿੱਥੇ ਸੈਯਦ ਜਲਾਲ ਸਾਨੀ ਮਖਦੂਮ ਰੁਕਨ ਦੀਨ ਅਬੁੱਲ ਫਤਿਹ ਹੋਏ ਹਨ ਇਹ ਹਜ਼ਰਤ ਅਲੀ ਨਕੀ ਦੇ ਖਾਨਦਾਨ ਦੇ ਸੈਯਦ ਸਾਹਿਬ ਸਨ ਭਾਵੇਂ ਇਹ ਅਰਬ ਤੋਂ ਹਿੰਦ ਦੇ ਵਿੱਚ ਆ ਗਏ ਸਨ ਪਰ ਜਦੋਂ ਇਹ ਮੱਕੇ ਸ਼ਰੀਫ ਜਾਂਦੇ ਸਨ ਤਦ ਇਹ ਉੱਥੋਂ ਦੇ ਸ਼ਰੀਫ ਸਮਾਨ ਹੁੰਦੇ ਸਨ ਜਦੋਂ ਗੁਰੂ ਬਾਬਾ ਜੀ ਮੱਕੇ ਗਏ ਤਦੋਂ ਮਖਦੂਮ ਰੁਕਨ ਦੀਨ ਸਾਹਿਬ ਵੀ ਉੱਥੇ ਹੀ ਸਨ ਇਹਨਾਂ ਦੇ ਨਾਲ ਲਾਲ ਜਤੀ ਆਦਿਕ ਕਈ ਹਿੰਦੀ ਫਕੀਰ ਵੀ ਉੱਥੇ ਹੀ ਸਨ ਜਦੋਂ ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਨਾਲ ਕਾਬਾ ਫਿਰਿਆ ਤਾਂ ਸਾਰੇ ਮੁਸਲਮਾਨਾਂ ਨੇ ਗੁਰੂ ਸਾਹਿਬ ਨਾਲ ਧਰਮ ਦੇ ਵਿਸ਼ਾ ਤੇ ਪ੍ਰਸ਼ਨ ਉੱਤਰ ਲਈ ਮਖਦੂਮ ਰੁਕਨ ਦੀਨ ਜੀ ਨੂੰ ਹੀ ਅੱਗੇ ਕੀਤਾ ਆਪ ਦਾ ਨਾਮ ਹੀ ਜਨਮ ਸਾਖੀਆਂ ਦੇ ਵਿੱਚ ਰੁਕਨਲ ਲਿਖਿਆ ਹੋਇਆ ਰੁਕਨ ਦੀਨ ਦਾ ਨਾਮ ਜਨਮ ਸਾਖੀਆਂ ਦੇ ਵਿੱਚ ਰੁਕਨਲ ਲਿਖਿਆ ਹੋਇਆ ਜਦ ਹਰ ਤਰ੍ਹਾਂ ਗੁਰੂ ਬਾਬੇ ਜੀ ਵੱਲੋਂ ਆਪ ਨੂੰ ਤਸੱਲੀ ਬਖਸ਼ ਜਵਾਬ ਮਿਲੇ ਤੇ ਅੱਖੀ ਬਰਕਤ ਵੇਖੀ ਆਪ ਗੁਰੂ ਜੀ ਦੇ ਸਾਧਕ ਬਣ ਗਏ ਤੇ ਨਿਸ਼ਾਨੀ ਮੰਗੀ ਤਦੋਂ ਸਤਿਗੁਰੂ ਜੀ ਨੇ ਆਪਣੀ ਕੌਂਸ ਬਖਸ਼ੀ ਇਸ ਨੋਟ ਦਾ ਭਾਵ ਇਹ ਹੈ ਕਿ ਉੱਚ ਸ਼ਰੀਫ ਦੇ ਵਿੱਚ ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੀਆਂ ਉਹ ਖੜਾਵਾਂ ਪਈਆਂ ਨੇ ਸਾਰਿਆਂ ਤੋਂ ਵੱਡੀ ਪ੍ਰਮਾਣ ਦੀ ਗੱਲ ਇਹ ਹੈ ਕਿ ਸਤਿਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ ਜੀ ਦੇ ਉਪਦੇਸ਼ ਦੇ ਵਿੱਚ ਆਉਂਦਾ ਹੈ ਕਿ ਉੱਚ ਸ਼ਰੀਫ ਮੈਂ ਦੋ ਵਾਰੀ ਜਾ ਆਇਆ
ਇਹ ਸਤਿਗੁਰੂ ਪ੍ਰਤਾਪ ਸਿੰਘ ਜੀ ਕਹਿੰਦੇ ਨੇ ਕਿ ਮੈਂ ਦੋ ਵਾਰੀ ਉਸ ਜਗ੍ਹਾ ਤੇ ਗਿਆ ਹਾਂ, ਔਰ ਸਤਿਗੁਰੂ ਪ੍ਰਤਾਪ ਸਿੰਘ ਜੀ ਦੇ ਬਚਨ ਦੇ ਵਿੱਚ, ਉਪਦੇਸ਼ ਦੇ ਵਿੱਚ ਇਹ ਵੀ ਰਿਕਾਰਡ ਹੋਇਆ ਕਿ ਉਹਨਾਂ ਉੱਚੇ ਪੀਰਾਂ ਦੇ ਕੋਲ ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੀਆਂ ਖੜਾਵਾਂ ਰੱਖੀਆਂ ਹੋਈਆਂ ਨੇ। ਸਤਿਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ ਜੀ ਇਹ ਵੀ ਬਚਨ ਕਰਦੇ ਨੇ ਕਿ ਉੱਚੇ ਜਿਹੜੇ ਪੀਰ ਨੇ ਉਹ ਕੋਈ ਵੀ ਸਰੀਰ ਦਾ ਰੋਮ ਨਹੀਂ ਕੱਟਦੇ, ਰੋਮਾਂ ਦੀ ਬੇਅਦਬੀ ਨਹੀਂ ਕਰਦੇ। ਸਤਿਗੁਰੂ ਪ੍ਰਤਾਪ ਸਿੰਘ ਜੀ ਕਹਿੰਦੇ ਹਨ ਕਿ ਐਵੇਂ ਹੀ ਸਤਿਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਉੱਚੇ ਪੀਰ ਨਹੀਂ ਸਨ ਬਣੇ, ਕਿਉਂਕਿ ਉਹ ਰੋਮਾਂ ਦੀ ਬੇਅਦਬੀ ਨਹੀਂ ਕਰਦੇ। ਇਸੇ ਕਰਕੇ ਸਤਿਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਉੱਚੇ ਪੀਰ ਦੇ ਭੇਸ ਨੂੰ ਧਾਰਨ ਕੀਤਾ ਤੇ ਤਾਂ ਮਾਛੀ ਵਾੜੇ ਦੇ ਜੰਗਲਾਂ ਦੇ ਵਿੱਚੋਂ ਨਿਕਲੇ ਸਨ। ਮੇਰਾ ਸਿਰਫ ਕਹਿਣ ਤੋਂ ਭਾਵ ਇਹ ਹੈ ਕਿ ਹੁਣ ਇਸ ਗੱਲ ਤੋਂ ਪੜਤਾਲ ਹੁੰਦੀ ਹੈ, ਸੱਚੇ ਪਾਤਸ਼ਾਹ ਜੀ ਦੀਆਂ ਜਿਹੜੀਆਂ ਖੜਾਵਾਂ ਨੇ ਉਹ ਕਾਬੇ ਦੇ ਵਿੱਚ ਨਹੀਂ ਹਨ, ਆਖਿਰਕਾਰ ਕਾਬੇ ਤੋਂ ਹੁੰਦੀਆਂ ਹੋਈਆਂ ਉਹ ਉੱਚ ਦੇ ਪੀਰਾਂ ਦੇ ਕੋਲ ਉੱਚ ਦੀ ਜਗ੍ਹਾ ਦੇ ਵਿੱਚ ਪਹੁੰਚ ਗਈਆਂ ਨੇ, ਉੱਚ ਸ਼ਰੀਫ ਦੇ ਵਿੱਚ। ਅੱਜ ਵੀ ਉਹ ਖੜਾਵਾਂ ਦੇਖੀਆਂ ਜਾ ਸਕਦੀਆਂ ਨੇ, ਔਰ ਕਦੇ ਕਦੇ ਉਹ ਮੇਲਿਆਂ ਦੇ ਉੱਤੇ ਬਾਹਰ ਕੱਢਦੇ ਨੇ, ਉੱਥੇ ਦਰਸ਼ਨ ਕੀਤਾ ਜਾ ਸਕਦਾ। ਸੋ ਇਸ ਤਰੀਕੇ ਦੇ ਨਾਲ ਇਸ ਨੂੰ ਬਿਆਨ ਕੀਤਾ ਹੈ। ਇਹ ਆਪ ਖੁਦਾਏ ਤਰਾ ਤਨ ਲੋਕ ਉਦਾਹਰਨ ਯੋ ਮਨ ਮਾਣ। ਉਸ ਵੇਲੇ ਸਾਰਿਆਂ ਤੁਰਕਾਂ ਨੇ, ਸਾਰੇ ਮੁਸਲਮਾਨਾਂ ਨੇ ਇਸ ਗੱਲ ਨੂੰ ਸਮਝਿਆ ਕਿ ਉਹ ਖੁਦਾ ਦਾ ਸਰੀਰ ਨੇ, ਔਰ ਇਹਨਾਂ ਨੇ ਮਾਨੋ ਖੁਦਾ ਦੇ ਸਰੀਰ ਨੂੰ ਧਾਰਨ ਕੀਤਾ ਹੈ, ਇਸ ਤਰ੍ਹਾਂ ਉਹਨਾਂ ਨੇ ਸਮਝਿਆ। ਇਸ ਤੋਂ ਇਲਾਵਾ ਭਾਈ ਗੁਰਦਾਸ ਜੀ ਨੇ ਇਸ ਖੜਾਵਾਂ ਦੇ ਬਾਰੇ ਆਪਣੀ ਬਾਣੀ ਦੇ ਵਿੱਚ ਇਸ ਤਰ੍ਹਾਂ ਲਿਖਿਆ। ਭਾਈ ਗੁਰਦਾਸ ਜੀ ਲਿਖਦੇ ਨੇ, ਧਰੀ ਨਿਸ਼ਾਨੀ ਕੌਂਸ ਦੀ ਮੱਕੇ ਅੰਦਰ ਪੂਜ ਕਰਾਈ, ਜਿੱਥੇ ਜਾਈਏ ਜਗਤ ਵਿੱਚ ਬਾਬੇ ਬਾਜ ਨਾ ਖਾਲੀ ਜਾਈ, ਘਰ ਘਰ ਬਾਬਾ ਪੂਜੀਏ ਹਿੰਦੂ ਮੁਸਲਮਾਨ ਜੋ ਆਈ, ਛਪੇ ਨਾ ਹੈ ਛਪਾਇਆ ਚੜਿਆ ਸੂਰਜ ਜਗ ਰੋਸ਼ਨਾਈ, ਬੁਕਿਆ ਸਿੰਘ ਉਜਾੜ ਵਿੱਚ ਸਭ ਮਿਰਗਾਵਲ ਭੰਨੀ ਜਾਈ, ਚੜਿਆ ਚੰਦ ਨਾ ਲੁਕਈ ਕੱਢ ਕੁਨਾਲੀ ਜੋਤ ਛਪਾਈ, ਉਵਗਣੋ ਹੈ ਅਵਥਣ ਨਾਓ ਖੰਡ ਪ੍ਰਥਮੀ ਸਭ ਚੁਕਾਈ, ਜਗ ਅੰਦਰ ਕੁਦਰਤ ਵਰਤਾਈ। ਇਹ ਭਾਈ ਗੁਰਦਾਸ ਜੀ ਦਾ ਪ੍ਰਮਾਣ ਹੈ ਇਸ ਖੜਾਮ ਦੇ ਬਾਰੇ। ਇਸ ਨੂੰ ਸਰਲ ਸ਼ਬਦਾਂ ਦੇ ਵਿੱਚ ਵਿਸ਼ਵ ਨੂਰ ਕਰਤਾ ਨੇ ਇਸ ਤਰ੍ਹਾਂ ਬਿਆਨ ਕੀਤਾ ਹੈ। ਉਹ ਲਿਖਦੇ ਨੇ, ਸ੍ਰੀ ਗੁਰਦਾਸ ਮਹਾਂ ਸਿੱਖ ਜੋ ਇਸ ਬਾਰੇ ਫੁਰਮਾਨ, ਧਰੀ ਨਿਸ਼ਾਨੀ ਕੌਂਸ ਦੀ ਮੱਕੇ ਪੂਜ ਕਰਾਣ, ਜਿੱਥੇ ਜਾਈਏ ਉੱਥੇ ਹੀ ਝੁਕਦਾ ਸੱਚ ਨਿਸ਼ਾਨ, ਘਰ ਘਰ ਬਾਬਾ ਪੂਜ ਦੇ ਹਿੰਦੂ ਮੁਸਲਮਾਨ, ਛਪਦਾ ਨਹੀਂ ਛਪਾਇਆ ਇਹ ਸੂਰਜ ਸੋਹਾਣ, ਜਗ ਨੂੰ ਰੋਸ਼ਨ ਕਰ ਰਿਹਾ ਨੂਰਾਂ ਦੇ ਹੜ ਆਣ, ਬੁਕਿਆ ਸਿੰਘ ਉਜਾੜ ਵਿੱਚ ਮਿਰਗਾਵਲ ਤਜ ਤਾਣ, ਵੇਖਿਆ ਭੰਨੀ ਜਾ ਰਹੀ ਨਿਕਲੇ ਮਨੋ ਪ੍ਰਾਣ, ਚੜਿਆ ਚੰਦ ਨਾ ਲੁਕ ਸਕੇ ਪਏ ਕੁਨਾਲੀਆਂ ਡਾਣ, ਚੜਦਾ ਲੈਂਦਾ ਨਿਉ ਗਿਆ ਧਰਤੀ ਜਿੱਥੋਂ ਤਾਣ, ਕੁਦਰਤ ਦੱਸੀ ਆਪਣੀ ਨਿਵਿਆ ਜਗ ਜਹਾਨ। ਇਸ ਤਰੀਕੇ ਦੇ ਨਾਲ ਸੰਸਾਰ ਦੇ ਸਾਰੇ ਜਿਹੜੇ ਲੋਕ ਸੀ ਨਾ, ਉਹ ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ ਚਰਨੀ ਲੱਗੇ। ਬਾਰ ਬਾਰ ਭਾਈ ਗੁਰਦਾਸ ਜੀ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਜਦੋਂ ਸਿੰਘ ਬੁੱਕਦਾ ਹੈ, ਜਦੋਂ ਸ਼ੇਰ ਗਰਜਦਾ ਹੈ ਜੰਗਲ ਦੇ ਵਿੱਚ, ਤੇ ਫਿਰ ਜਿਹੜੀ ਮਿਰਗਾਂ ਦੀ ਡਾਰ ਹੈ ਨਾ ਉਹ ਦੌੜ ਜਾਂਦੀ। ਇੱਕ ਜਗ੍ਹਾ ਦੇ ਉੱਤੇ ਹੋਰ ਲਿਖਿਆ ਹੋਇਆ ਭਾਈ ਗੁਰਦਾਸ ਜੀ ਨੇ, ਸਤਿਗੁਰੂ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਆ, ਅੱਗੇ ਜਾ ਕੇ ਲਿਖਦੇ ਨੇ, ਸਿੰਘ ਬੁੱਕੇ ਮਿਰਗਾਵਲੀ ਭੰਨੀ ਜਾਏ ਨਾ ਧੀਰ ਤਰੋਆ। ਕਹਿੰਦੇ ਨੇ ਕਿ ਜਦੋਂ ਸਿੰਘ ਬੁੱਕਦਾ ਹੈ, ਜਦੋਂ ਸ਼ੇਰ ਗਰਜਦਾ ਹੈ, ਉਸ ਵੇਲੇ ਮਿਰਗਾਵਲੀ ਭੰਨੀ ਜਾਏ। ਪਾਠੀਆਂ ਨੂੰ ਧਿਆਨ ਦੇਣ ਦੀ ਲੋੜ ਹੈ ਕਿ ਵਿਸਰਾਮ ਕਿੱਥੇ ਲਾਉਣਾ ਹੈ। ਵਿਸਰਾਮ ਲਾਉਣ ਦੇ ਨਾਲ ਬਿਲਕੁਲ ਅਰਥ ਬਦਲ ਜਾਂਦੇ ਨੇ। ਸਿੰਘ ਬੁੱਕੇ ਮਿਰਗਾਵਲੀ ਭੰਨੀ ਜਾਏ ਨਾ ਧੀਰ ਤਰੋਆ, ਉਹ ਧੀਰੇ ਨੂੰ ਧਾਰਨ ਨਹੀਂ ਕਰ ਸਕਦੇ, ਕਿਉਂਕਿ ਵਿਸਰਾਮ ਦੇ ਨਾਲ ਅਰਥ ਦਾ ਅਨਰਥ ਵੀ ਹੋ ਸਕਦਾ ਹੈ। ਇੱਕ ਪ੍ਰਮਾਣ ਦੇ ਤੌਰ ਤੇ ਮੈਂ ਦੱਸਣਾ ਚਾਹੁੰਦਾ, ਮਾਫ ਕਰਨਾ ਸਮਾਂ ਤੇ ਹੋ ਗਿਆ ਪਰ ਇੱਕ ਮਿੰਟ ਲਵਾਂਗਾ। ਜੇ ਇੱਕ ਗੱਲ ਨੂੰ ਕਿਹਾ ਜਾਵੇ ਮਾਰੋ ਨਾ ਜਾਣ ਦਿਓ, ਦੋ ਜਗ੍ਹਾ ਇੱਕੋ ਹੀ ਗੱਲ ਹੈ, ਮਾਰੋ ਨਾ ਜਾਣ ਦਿਓ। ਇੱਕ ਜੇ ਵਿਸਰਾਮ ਲਾ ਦਿੱਤਾ ਜਾਵੇ ਮਾਰੋ ਤੋਂ ਬਾਅਦ, ਮਾਰੋ ਨਾ ਜਾਣ ਦਿਓ, ਇਸ ਦਾ ਮਤਲਬ ਇਹ ਬਣੇਗਾ ਇਸ ਨੂੰ ਮਾਰੋ ਜਾਣ ਨਾ ਦਿਓ, ਛੱਡਿਓ ਨਾ। ਪਰ ਜੇ ਵਿਸਰਾਮ ਹੋਰ ਜਗ੍ਹਾ ਤੇ ਲਾ ਦਿੱਤਾ ਜਾਵੇ ਤੇ ਅਰਥ ਬਿਲਕੁਲ ਬਦਲ ਜਾਏਗਾ, ਮਾਰੋ ਨਾ ਜਾਣ ਦਿਓ, ਇਸ ਨੂੰ ਮਾਰੋ ਨਾ ਇਹਨੂੰ ਜਾਣ ਦਿਓ। ਮੇਰਾ ਸਿਰਫ ਕਹਿਣ ਤੋਂ ਭਾਵ ਹੈ ਕਿ ਜੇ ਕਦੇ ਪਾਠ ਗੁਰਬਾਣੀ ਦਾ ਕਰਨਾ ਹੋਵੇ ਤੇ ਵਿਸਰਾਮ ਚਿੰਨ੍ਹਾਂ ਨੂੰ ਬਿਲਕੁਲ ਸਹੀ ਜਗ੍ਹਾ ਤੇ ਲਾਉਣਾ ਚਾਹੀਦਾ ਤਾਂ ਕਿ ਅਰਥ ਦਾ ਅਨਰਥ ਨਾ ਹੋ ਜਾਵੇ। ਮੈਂ ਇੰਨੀਆਂ ਹੀ ਬੇਨਤੀਆਂ ਕਰਕੇ ਇੱਥੇ ਇਹ ਕਥਾ ਨੂੰ ਵਿਸਰਾਮ ਦਿੰਦਾ ਹਾਂ।
कल नू जो सतगुरु सच्चे पातशाह जी की रजा होवेगी उसे तरह वरतेगी। अज इन्हें अर्जा करता होया मैं सारी साध संगत तो खेमा दा जा चुका। हे अचूत हे पार ब्रह्म अविनाशी अगनास, हे पूरन हे सर्ब मैं दुख पंजन गुण तास, हे संगी हे निरंकार हे निर्गुण सब टेक, हे गोविंद हे गुण निदान जाके सदा विवेक, हे अपरंपर हर हरे है पी हो अनहार, हे संता के सदा संग ने धाराया धार, हे ठाकुर हो दास रो मैं निर्गुण गुण नहीं कोई, नानक दीजे नाम दान राखो ही है परोय, याही कुल ते प्रगट होय ताही कुल को नाम, पुन द्वादश गुरिंड को मेरी है प्रणाम।